टॉपिक बनना अपना रिफ्रैक्शन, रिफ्रैक्शन ऑन द बेसिस ऑफ वेव थ्योरी। रिफ्रैक्शन ऑन द बेसिस ऑफ वेव थ्योरी के अंदर कल वक्न ही टॉपिक डिवेलप करांगे कि भी जे अपने को लाइट दी रिफ्रैक्शन नू तुसी वेव ऑप्टिक्स दे नाल एक्सप्लेन करना बेटा, है ना, ते उदा लॉ ऑफ रिफ्रैक्शन जेड़ा वा वो इना जस्टिफाई कर दे। उदे च इहदी मेन वेव डायग्राम ही होएगी, ठीक है, कि फर्स्ट ऑफ ऑल अपने को एक रिफ्रैक्टिंग सरफेस आएगी। रिफ्रैक्टिंग सरफेस किसी पास पॉलिश नहीं आनी, ठीक है, उहदे इंटरफेस दे दो पासे दो डिफरेंट मीडियम हो गए। आपा कंसीडर कर लेने कि भी उपरली साइड में को रेरर मीडियम है और नीचे वाली साइड में को जेड़ा वो डेंसर मीडियम है। इहदा रिफ्रैक्टिव इंडेक्स म्यू वन, इस मीडियम का रिफ्रैक्टिव इंडेक्स म्यू टू, ठीक है, और इस मीडियम के अंदर असं डिफाइन करते हैं कि एयर तो या रेरर मीडियम साइड तो कोई एक ए बी वेव फ्रंट जेड़ा होएगा वो थोड़ी गिवन रिफ्रैक्टिंग सरफेस से इंसीडेंट करेगा और इस वेव फ्रंट के उत्ते शो ऑफ कर देने अ नंबर ऑफ रेज आर टू बी इंसीडेंट। और प्रॉपर्टी आती कि भी रेज नॉर्मल इंसीडेंस कर दी। इस पॉइंट के उत्ते आपां कल डिफाइन किया सी इन्हें एंगल ऑफ इंसीडेंस बनाना, जिन्ना एंगल ऑफ इंसीडेंस इथे उही एंगल ऑफ इंसीडेंस जिहड़ा वा ओ वेव फ्रंट बनांदा। क्या इना क्लियर? यस यस। ਇਹ ਤੋਂ ਬਾਅਦ ਆਪਾਂ ਗੱਲ ਸ਼ੁਰੂ ਕਰਨ ਲੱਗੇ ਹਾਂ ਕਿ ਹੁਣ ਜਿੰਨੇ ਟਾਈਮ 'ਚ ਆ ਆਪਣੇ ਕੋਲ ਰੇ ਨੰਬਰ 3 ਜਿਹੜੀ ਆ, ਜਿੰਨੇ ਟਾਈਮ 'ਚ ਇਸ ਰੇ ਨੰਬਰ 3 ਨੇ ਆ ਪੁਆਇੰਟ ਦੇ ਉੱਤੇ ਯਾਨੀ ਇਸ ਇੰਟਰਫੇਸ ਦੇ ਇਸ ਪੁਆਇੰਟ ਦੇ ਉੱਤੇ ਜਾ ਕੇ ਇੰਟਰਫੇਸ ਦੇ ਇਸ ਪੁਆਇੰਟ ਤੇ ਜਾ ਕੇ ਜਦੋਂ ਇਹਨੇ ਇਨਸੀਡੈਂਟ ਕਰਨਾ ਉਹਨੇ ਟਾਈਮ 'ਚ ਆ ਰੇ ਜਿਹੜੀ ਹੋਏਗੀ ਇਹ ਰਿਫਰੈਕਟ ਹੋ ਚੁੱਕੀ ਹੋ। ਯੈਸ ਸਰ। ਉਹ ਕਹਿੰਦਾ ਜਦੋਂ ਇਹ ਰੇ ਨੇ ਰਿਫਰੈਕਟ ਹੋਣਾ ਐਸ ਦਿਸ ਰੇ ਵਿਲ ਟ੍ਰੈਵਲ ਫਰੋਮ ਦਾ ਆ ਰੇ ਮੇਰੀ ਟ੍ਰੈਵਲ ਕਰਦੀ ਪਈ, ਕਹਿੰਦਾ ਜੀ ਰੇਰਰ ਟੂ ਡੈਂਸਰ, ਇਹ ਮਤਲਬ ਇਹ ਸਟ੍ਰੇਟ ਪਾਥ ਤੇ ਨਹੀਂ ਰਹਿ ਜਾਏਗੀ। ਇਹਦਾ ਮਤਲਬ ਆ ਵੇਵ ਫਰੰਟ ਜਦੋਂ ਐਸ ਐਚ ਤੇ ਇਨਸੀਡੈਂਟ ਕੀਤਾ ਆ ਵੇਵ ਫਰੰਟ ਦਾ ਆ ਪੋਰਸ਼ਨ ਜਿਹੜਾ ਇਹ ਦੂਜੇ ਮੀਡੀਅਮ ਚ ਜਾ ਕੇ ਰਿਫਰੈਕਟ ਹੋਣਾ ਸ਼ੁਰੂ ਹੋ ਗਿਆ, ਜਦਕਿ ਉੱਪਰਲਾ ਪੋਰਸ਼ਨ ਜਿਹੜਾ ਹਜੇ ਉਹ ਇਨਸੀਡੈਂਸ ਕਰਦਾ ਪਿਆ। ਇਹਦਾ ਮਤਲਬ ਆ ਰੇ ਨੇ ਇਸ ਪੁਆਇੰਟ ਤੋਂ ਜਦੋਂ ਰਿਫਰੈਕਟ ਹੋਣਾ, ਠੀਕ ਹੈ, ਇੱਥੇ ਅਸੀਂ ਮੰਨਣ ਲੱਗੇ ਕਿ ਲਾਈਟ ਦੀ ਸਪੀਡ ਇਸ ਮੀਡੀਅਮ ਚ C1 ਆ, ਡੈਂਸਰ ਮੀਡੀਅਮ ਚ ਜਾ ਕੇ ਸਪੀਡ C2 ਹੋ ਗਈ। ਭਾਵੇਂ ਇਹਨੂੰ ਅਸੀਂ ਐਸ ਐਚ ਨਾਮ ਦੇਣੇ ਹੋਣ ਇਹਨੂੰ C ਤੇ V ਦੇ ਸਕਦੇ ਹੋ। ਕਿਆ ਇੰਨੀ ਗੱਲ ਕਲੀਅਰ? ਯੈਸ ਸਰ। ਚਲ ਹੁਣ ਇਸ ਮੂਮੈਂਟ ਤੇ ਜੇ ਲਾਈਟ ਤੇ C1 ਸਪੀਡ ਤੇ ਟ੍ਰੈਵਲ ਕਰਕੇ ਆ ਸਰਫੇਸ ਦੇ ਉੱਤੇ ਜਾ ਕੇ ਜਦੋਂ ਇਨਸੀਡੈਂਟ ਕਰੇਗੀ, ਹਨਾ, ਇਸ ਇੰਸੀਡੈਂਟ ਦੇ ਉੱਤੇ ਆ ਰਿਫਰੈਕਟ ਇਥੋਂ ਰੇ ਜਿਹੜੀ ਉਹ ਰਿਫਰੈਕਟ ਹੋਣੀ ਸ਼ੁਰੂ ਹੋ ਗਈ, ਤੇ ਜਦੋਂ ਇਸ ਰੇ ਨੇ ਰਿਫਰੈਕਟ ਹੋਣਾ ਇਸ ਮੀਡੀਅਮ ਚ ਦੀ ਸਪੀਡ C2 ਆ, ਤੇ ਲੈਟ ਵੀ ਸੇ ਇਥੋਂ B ਤੋਂ B' ਤੱਕ ਰੇ ਨੂੰ ਪਹੁੰਚਣ ਲਈ T ਸੈਕਿੰਡ ਲੱਗੇ। ਤੇ ਪੁੱਤ ਜੇ T ਸੈਕਿੰਡ ਲੱਗੇ ਇਧਰੋਂ ਲਾਈਟ ਕਿਉਂਕਿ ਡੈਂਸਰ ਮੀਡੀਅਮ ਚ ਚੱਲਦੀ ਇਥੇ ਉਹਨੇ T ਸੈਕਿੰਡ ਦੇ ਅੰਦਰ ਰੇ ਨੰਬਰ 1 ਨੇ ਜਿਹੜਾ ਡਿਸਟੈਂਸ ਟ੍ਰੈਵਲ ਕਰਨਾ ਉਹ ਇਸ ਰੇ ਨੰਬਰ 3 ਤੋਂ ਘੱਟ ਕਰੋ। डिस्टेंस दा फार्मूला बोला ते डिस्टेंस स्पीड इनटू टाइम है। जे इत्थे नालों इस मीडियम च स्पीड लाइट दी घट दी आ, है ना, ते इहदा मतलब ओने ही टाइम दे अंदर डिस्टेंस घट कवर होएगा। यस सर। इसलिए जे मैं इस पॉइंट नू सेंटर मान के, ठीक है, हाइगन प्रिंसिपल इहनू सेंटर मान के जे इत्थे मैं C2 डिस्टेंस लैके इत्थे एक आर्क ड्रॉ कर दवां ਤੇ ਆ ਜਿਹੜੀ ਮੇਰੀ ਆਰਕ ਡਰਾ ਹੋਏਗੀ, ਠੀਕ ਹੈ, ਜਿਹਦਾ ਰੇਡੀਅਸ ਮੇਰੇ ਕੋਲ C2 ਇੰਟੂ T ਦੇ ਬਰਾਬਰ ਆ ਜੂ, ਤੇ ਇੱਥੇ ਜਿਹੜਾ ਡਿਸਟੈਂਸ ਟ੍ਰੈਵਲਡ ਆ ਇਹਨੂੰ C1 ਇੰਟੂ T1 ਲਿਖ ਦਵਾਂ। ਤੇ ਇਹਦਾ ਮਤਲਬ ਆ ਪੁਆਇੰਟ ਤੋਂ ਜਦੋਂ ਲਾਈਟ ਰਿਫਰੈਕਟ ਹੋਈ ਕਿਉਂਕਿ ਲਾਈਟ ਰੇਰਰ ਤੋਂ ਡੈਂਸਰ ਵੱਲ ਚੱਲੀ ਇਸ ਲਈ ਟੂਵਰਡਸ ਦਾ ਨਾਰਮਲ ਬੈਂਡ ਹੋ ਗਈ। ਠੀਕ ਹੈ, ਇੰਨਾ ਕਲੀਅਰ ਆ? ਯੈਸ ਸਰ। ਆ ਪੁਆਇੰਟ ਨੂੰ ਸੈਂਟਰ ਲੈ ਕੇ ਜੇ ਮੈਂ ਇੱਥੇ ਆਰਕ ਡਰਾ ਕਰਾਂ ਅਲਟੀਮੇਟ ਇਹਨਾਂ ਨੂੰ ਮੈਂ ਟੈਂਜੈਂਸ਼ੀਅਲੀ ਇੱਕ ਦੂਜੇ ਨਾਲ ਜੁਆਇਨ ਕਰ ਦਵਾਂ, ਤੇ ਆ ਟੈਂਜੈਂਸ਼ੀਅਲੀ ਜੁਆਇਨ ਕਰਕੇ ਮੇਰੇ ਕੋਲ ਇਸ ਮੂਮੈਂਟ ਤੇ ਆ ਥਾਂ ਤੋਂ ਰੇ ਜਿਹੜੀ ਰਿਫਰੈਕਟ ਕਰਨੀ ਜਸਟ ਸ਼ੁਰੂ ਕਰੇਗੀ, ਤੇ ਆ ਰੇ ਮੇਰੀ ਕੰਪਲੀਟ ਰਿਫਰੈਕਟ ਹੋ ਚੁੱਕੀ ਹੋਊਗੀ, ਤੇ ਇਸ ਰੇ ਨੇ ਮੇਰੇ ਕੋਲ ਪਾਰਸ਼ੀਅਲ ਇਨਸੀਡੈਂਟ ਰੇ ਦੀ ਫਾਰਮ ਚ
और पार्शियल इनमें को रिफ्रैक्टेड रे दी फॉर्म च डिस्टेंस ट्रैवल करना। अल्टीमेटली इन सारे पॉइंट नु जॉइन करके आ मेरे को एक बी ए डैश जेड़ा वा या दा कह दो ए डैश बी डैश मेरे को एक जेड़ा वा वो रिफ्रैक्टेड वेव फ्रंट बन जो। यस पुत अपने को ए बी इंसीडेंट वेव फ्रंट सेगा इंसीडेंट वेव फ्रंट दी हेल्प ना ए डैश बी डैश मेरा रिफ्रैक्टेड वेव फ्रंट आ जरा ये शो कर रहा है कि लाइट इस बिना जाते हैं इदा बेंड होंगी पई है तो जी लाइट की बेंडिंग असं एस एच वेव फ्रंट ना शो ऑफ करते पे इनी गल समय लगती भी पहलो। यस चल जे ए मेरा एस एच ट्रू रिफ्रैक्टेड वेव फ्रंट हैगा वा है ना जे ए मेरा ट्रू रिफ्रैक्टेड वेव फ्रंट है तो इट मस्ट ओबे द कहना जी लॉ ऑफ रिफ्रैक्शन। लॉ ऑफ रिफ्रैक्शन स्नेल लॉ बनता असं यदा मतलब तो स्नेल लॉ प्रूव कर देना ओदे वास्ते आपां इत्थे एंगल लईए कि जे इस मोमेंट ते उपर एंगल आई आ ते इस थां ते मेरे कोल एंगल आर डिफाइन कर दो इत्थे डिफाइन करन ते आ रिफ्रैक्टेड रे ने एंगल आर बनाना ठीक है कल वकन प्रूव कर लेंगे आ एंगल आर मेरे कोल आ जाऊ और इधर एंगल आई आ जाएगा क्या इना क्लियर आ। यस सर। वेव डायग्राम कंप्लीट आ क्या इच किसी नूं कोई डाउट हैगा अदरवाइज तुसी जदों पेपर च लिखना ते इनू वर्ड्स देके लिखांगे कि भी अपने कोल इक वेव फ्रंट कंसीडर कीता जिते नंबर ऑफ रेज इंसीडेंट कर दियां पईआं एज द रे कहिंदा जी गेट टू बी इंसीडेंट ऑन द पॉइंट बी डैश एट द इंटरफेस एट द सेम इंस्टेंट द रे कहिंदा जी रिफ्रैक्टेड फ्रॉम द पॉइंट ए टूवर्ड्स द ए डैश ठीक है ते वी सेट कहिंदा जी बाय टेकिंग एन कहिंदा जी आर्क ऑफ रेडियस सी टू टी ठीक है वी ड्रॉ एन आर्क देयर ठीक है सिमिलरली कहना जी वी ज्वाइनिंग द कहना जी आर्क ड्रॉन एट द बी डैश ठीक है एंड टेंजेंशियली व्हेन वी जॉइन द टू ठीक है वी गेट अ रिफ्रैक्टेड वेव फ्रंट। ये थ्योरी लिखनी जरूरी होएगी कली रे डायग्राम बना के मैथमेटिकल दो लाइनों का लिखांगे तो नंबर कटिंग हो जानी है क्या इन्नी गल क्लियर। यस यस सर। चल हुण जे इहदे अंदर आपां कंडीशन लैके चलीए ते आपां लॉ ऑफ रिफ्रैक्शन जस्टिफाई करना ठीक है जी ते ओदे वास्ते आपां कह रहे अपने को दो ट्रायंगल कंसीडर कर लो एक जिच एंगल आई बने और एक जिच एंगल आर आ एंगल आई वाली ट्रायंगल ए बी बी डैश आ जाएगी एंगल आर वाली ट्रायंगल मेरी जिहड़ी ए ए डैश बी डैश आ जाएगी ठीक है पहले आपां ट्रायंगल लै रहे ए बी बी डैश इस ट्रायंगल दे अंदर साइन आई डिफाइन करो एंगल दे सामने आना परपेंडिकुलर 90 ਬੰਦਾ ਹੁੰਦਾ ਪਰਪੈਂਡੀਕੂਲਰ ਤੇ ਬੇਸ ਦੇ ਅੰਦਰ ਸੋ ਆ ਸਾਈਡ ਮੇਰੀ ਹਾਈਪੋਟੇਨਿਊਜ਼ ਆ ਜਾਏਗੀ ਇਹ ਮਤਲਬ ਆਪਣੇ ਕੋਲ ਐਂਗਲ ਲਿਖਿਆ ਜਾਏਗਾ BB ਡੈਸ਼ ਓਵਰ AB ਡੈਸ਼ ਸਿਮਿਲਰਲੀ ਇਨ ਟ੍ਰਾਇੰਗਲ AB ਡੈਸ਼ A ਡੈਸ਼ ਸੈਕੰਡ ਟ੍ਰਾਇੰਗਲ ਹੈ ਕਿ ਇਹ ਚ ਵੀ ਐਂਗਲ ਦੇ ਸਾਹਮਣੇ ਪਰਪੈਂਡੀਕੂਲਰ ਆ ਔਰ ਇਸ ਥਾਂ ਤੇ 90 ਆ ਠੀਕ ਹੈ ਆ ਪਰਪੈਂਡੀਕੂਲਰ ਆ ਬੇਸ ਤੇ ਆ ਹਾਈਪੋਟੇਨਿਊਜ਼ ਆ ਜੂ so sin r no define karo a a dash over a b dash theek hai jehdiyan do equation bandiyan paiyan inu apa kardi hai divide te je dono divide kariye te apne kol aa gaya sin I by sin r equal to b b dash over a b dash into a dash over utha nahi ho gaya ए बी डैश ओवर आ जाएगा जी ए ए डैश ते आ ए बी डैश वाली टर्म अपनी कैंसल आउट होके अपने को टर्म बचती पई आ बी बी डैश दी लेंथ नूं असीं सी वन टी लिख सकते हैं अगे आ गया ए ए डैश दी लेंथ नूं असीं सी टू टी डिफाइन करो टाइम वेरिएबल कैंसल हो जाएगा अपने को रेशो आ जाएगी सी वन बाय सी टू इना क्लीयर पहलों। यस सर। यस सर। ਹੁਣ ਇੱਥੇ ਜੇ ਆਪਾਂ ਪ੍ਰਾਪਰਟੀ ਲਾ ਦਈਏ ਕਿ ਆਪਾਂ ਰਿਫ੍ਰੈਕਟਿਵ ਇੰਡੈਕਸ ਦੀ ਸਟੈਂਡਰਡ ਡੈਫੀਨੇਸ਼ਨ ਜਿਹੜੀ ਆ ਵੀ ਨੋ ਦੈਟ ਮਿਊ ਇਕੁਅਲ ਟੂ ਹੁੰਦਾ ਠੀਕ ਹੈ ਜੀ ਲਾਈਟ ਮੀਡੀਅਮ 1 ਤੋਂ ਮੀਡੀਅਮ 2 ਚ ਗਈ ਆ ਠੀਕ ਹੈ ਤੇ 1 ਮਿਊ 2 ਇਜ਼ ਦਾ ਰੇਸ਼ੀਓ ਆਫ ਸਪੀਡ ਆਫ ਲਾਈਟ ਇਨ 1 ਮੀਡੀਅਮ ਟੂ ਦਾ ਸਪੀਡ ਆਫ ਲਾਈਟ ਇਨ ਅਦਰ ਯਾਨੀ c ਬਾਈ v ਔਰ ਆਪਣੇ ਕੇਸ ਇਹ c1 ਬਾਈ c2 ਆਪਾਂ ਸਿੰਬਲ ਦਿੱਤੇ ਆ ਇਸ ਲਈ ਇਹਨੂੰ ਲਿਖ ਲਵਾਂ ਤੇ c1 ਬਾਈ c2 ਜਿਹੜਾ ਉਹ ਮਿਊ ਡਿਫਾਈਨ ਕਰੋ। Yes, yes, sir. Therefore, अपने को कंडीशन आ जाएगी कि sin i by sin r it should be equal to 1 mu 2
ते बेटा आ जो लिखते पे ए एस एच मेरे को स्नेल लॉ आ जाएगा यस सर यस सर तोड़ को लेतो जेड़ा इस डायग्राम तो तुसी स्नेल लॉ प्रूव कर दोगे दिस प्रूव्स द केला जी स्नेल लॉ यानी लॉ ऑफ रिफ्रैक्शन नु एक्सप्लेन करना लॉ ऑफ रिफ्रैक्शन एक्सप्लेन करना ते ओदी एक्सप्लेनेशन साडे को एस एच इस वेव डायग्राम तो आ जूगी क्या इना क्लियर आ Yes, sir. Yes, sir. एक बार निगाह मार लो जे लगता किसे स्टेप का डाउट है तो जल्दी बोल दूंगे क्लियर है सर जेड़े लेट जॉइनिंग सी जिन्हां दी क्या उन्होंने क्लियर है पिंकी जसकीरत जसकीरत नहीं हो पलक शीशर yes, sir. लेट क्यों हो गए पलक हाँ जी सर लेट क्यों हुए सर मैं कहते गई सी दो मिनट ट्यूशन टाइम ही जाना है ना कुट खानी है पिंकी तुसी क्यों लेट सी के पिंकी सर कनेक्ट नहीं हो रहा था कृष्णा यस सर लेट क्यों होना तू रोज वैसे वीआईपी एंट्री है नो सर चलो क्लियर है जी टॉपिक ये वाला yes, sir. चलो ए तो बाद हुन एसएच अपने कोल ए कह लो हाइगन प्रिंसिपल दे नाल रिलेट करके उन्हें दो टॉपिक सी बेटा एक टॉपिक इस तो बाद होर बनाने एक छोटा जो टॉपिक विच अपन लिंक कर दे पाए हैं ठीक है टर्म है कि तो अड़कुल वेवलेंथ एंड फ्रीक्वेंसी बेसिकली इस टर्म के अंदर से अपने ये दसिया कि जदो लाइट अपने कोल मीडियम चेंज कर दी या ठीक है या जदो लाइट रिफ्लेक्शन दिखाती है तो वेवलेंथ ते फ्रीक्वेंसी ते की फर्क है तो पुत आप डिफाइन कर दें कि भी जदो लॉ ऑफ रिफ्लेक्शन दस दे आप but there is a change in wavelength of the medium matlab medium de badlan de naal assi kehne ji wavelength ta change hundi hai par medium de change hona frequency kithe change nahi hundi theek hai kyunki frequency assi define karde source na related phenomena va aur wavelength jehdi tode kol a oh medium na related phenomena va kya inni gal samajh lagi yes sir yes sir ठीक है जो आप कोई क्वेश्चन बना लिए कि मान लो कोई लाइट का सोर्स वाटर च पिया वा वाटर के अंदर कहता जी कोई फाउंटेन है लगा हो जिसे नीचे लाइट का सोर्स है तो जो लाइट वो ट्रैवल करके वाटर चो एयर मीडियम च आती है तो अभी कहना जी उस वेले वेवलेंथ चेंज होंगी है बट देयर इज नो चेंज इन कहना जी फ्रीकुएंसी ऑफ द लाइट कमिंग फ्रॉम द कहना जी बल्ब विच इज प्रेजेंट अंडर द वाटर क्योंकि जो तक तुम बल्ब न चेंज नहीं करते लाइट के सोर्स न चेंज नहीं करते we never to be consider ki bhi tode kol jehdi frequency aa oh change hoegi so onu ne define kita ki bhi medium de change hona frequency unaffected rehndi aa jad ki medium de change hona wavelength jehdi aa oh meri change ho jandi kya inna concept clear aa yes sir chal ede hi ek chota topic hor apa cover karange topic hai ka tode kol behavior of a prism lens and a mirror for wave front sirf samjhan wala topic hai mathematical kuch nahi hai ga kehnda ji behavior of a prism lens and mirror for wave front matlab unne eh dassya va कि जेकर ऐसा जैसे कहने जी प्रिज्म चो लाइट जो तो पास कर दी तो डिस्पर्शन दिखा दी है यानी लाइट अपने स्ट्रेट पाथ तो बेंड होंगी है
लेंस दे अंदर असीं कहिंदे कि भी कनवैक्स वा ते कनवर्जिंग कनकेव वा ते डाइवर्जिंग नेचर आ इहदे मिरर च भी कनकेव ते कनवैक्स दे अकॉर्डिंगली कनवर्जिंग डाइवर्जिंग नेचर आ उहने पुत्ते इह किहा वा कि भी तुसीं एस सच प्रिज्म दे उस बिहेवियर नूं जिन्ना लाइट दी बेंडिंग दिखा सकीए है ना उहनूं वेव फ्रंट दी डायग्राम नाल दिखाओ की दिखावांगे ते आपां नूं इस बिना शो कर रहे कि जे आ मेरे कोल कोई एक प्रिज्म गिवन आ ते जे इस प्रिज्म दे उत्ते ਮੇਰੇ ਕੋਲ ਕੋਈ ਐਸ ਸੱਚ ਲਾਈਟ ਟਰੈਵਲ ਕਰਕੇ ਆਉਂਦੀ ਪਈ ਇਨ ਦਾ ਫਾਰਮ ਆਫ ਪਲੇਨ ਵੇਵ ਫਰੰਟ ਆ ਮੇਰੇ ਕੋਲ ਇੱਕ ਐਸ ਸੱਚ ਲੈ ਲਓ ਪ੍ਰਿਜ਼ਮ ਗਿਵਨ ਆ ਔਰ ਇਸ ਪ੍ਰਿਜ਼ਮ ਦੇ ਉੱਤੇ ਮੇਰੇ ਕੋਲ ਆ ਏ ਡੈਸ਼ ਬੀ ਜਿਹੜਾ ਵਾ ਇਹ ਇੱਕ ਵੇਵ ਫਰੰਟ ਗਿਵਨ ਆ ਜਿਹੜਾ ਪਲੇਨ ਸ਼ੇਪ ਚ ਆ ਔਰ ਇਹਦੇ ਤੇ ਲਾਈਟ ਰੇ ਮੇਰੇ ਕੋਲ ਜਿਹੜੀਆਂ ਨੇ ਆ ਨੰਬਰ ਆਫ ਲਾਈਟ ਰੇ ਆਰ ਟੂ ਬੀ ਇੰਸੀਡੈਂਟ ਆਨ ਦਿਸ ਵੇਵ ਫਰੰਟ ਇਹਨੀ ਗੱਲ ਸਮਝ ਲੱਗੀ ਯੈਸ ਸਰ ਤੇ ਜਿੱਦਾਂ ਅਸੀਂ ਇਹ ਦਿਖਾਉਂਦੇ ਹੁੰਦੇ ਹਾਂ ਕਿ ਵੀ ਲਾਈਟ ਪ੍ਰਿਜ਼ਮ ਚ ਜਦੋਂ ਪਾਸ ਕਰਦੀ ਆ ਤੇ ਲਾਈਟ ਆਪਣੇ ਸਟ੍ਰੇਟ ਪਾਥ ਤੋਂ ਜਦੋਂ ਇਹਦੇ ਚੋਂ ਪਾਸ ਕਰਕੇ ਨਿਕਲਦੀ ਤੇ ਲਾਈਟ ਆਪਣੇ ਪਾਥ ਤੋਂ ਬੈਂਡ ਹੁੰਦੀ ਆ ਉਹ ਕਹਿੰਦਾ ਇਹੀ ਬੈਂਡਿੰਗ ਆਫ ਲਾਈਟ ਰੇ ਦੇ ਥਰੂ ਇਸ ਵੇਵ ਫਰੰਟ ਦੇ ਨਾਲ ਬਣਾ ਕੇ ਦਿਖਾ ਦਿਓ ਕੀ ਕਹਾਂਗੇ ਉਹ ਚ ਅਸੀਂ ਆਹ ਕਹਿ ਰਹੇ ਕਿ ਜੇ ਲਾਈਟ ਕਿਸੇ ਸੋਰਸ ਤੋਂ ਜੇ ਆ ਲਾਈਟ ਕਿਸੇ ਸੋਰਸ ਤੋਂ ਪਲੇਨ ਵੇਵ ਫਰੰਟ ਦੀ ਫਾਰਮ ਚ ਟਰੈਵਲ ਕਰਕੇ ਤੁਰਦੀ ਪਈ ਆ ਤੇ ਜਦੋਂ ਪਲੇਨ ਵੇਵ ਫਰੰਟ ਨੇ ਆ ਕੇ ਇਸ ਪ੍ਰਿਜ਼ਮ ਤੇ ਇੰਸੀਡੈਂਟ ਕਰਨਾ ਤੇ ਐਸ ਸੱਚ ਪੂਰੇ ਦਾ ਪੂਰਾ ਵੇਵ ਫਰੰਟ ਜਿਹੜਾ ਇੱਕੋ ਟਾਈਮ ਤੇ ਇਹਦੇ ਤੇ ਇਨਸੀਡੈਂਟ ਨਹੀਂ ਕਰੇਗਾ ਆਹ ਪੋਰਸ਼ਨ ਆਫ ਦਾ ਵੇਵ ਫਰੰਟ ਜਿਹੜਾ ਵਾ ਇਹ ਐਸ ਸੱਚ ਜਦੋਂ ਇਹਦੇ ਕੰਟੈਕਟ ਆਇਆ ਪ੍ਰਿਜ਼ਮ ਚ ਤੇ ਅਪਰ ਪੋਰਸ਼ਨ ਆਫ ਦਾ ਵੇਵ ਫਰੰਟ ਜਿਹੜਾ ਵਾ ਠੀਕ ਹੈ ਇਹ ਹਜੇ ਇਸ ਤੋਂ ਅਵੇ ਹੋਏਗਾ ਯੈਸ ਤੇ ਜੇ ਹੁਣ ਮੈਂ ਇਹਦੇ ਅੰਦਰੋਂ ਆਹ ਲੈ ਕੇ ਚੱਲਾਂ ਠੀਕ ਹੈ ਜੇ ਆਹ ਰੇ ਨੰਬਰ 1 2 3 4 ਜਦੋਂ ਰੇ ਨੰਬਰ 4 ਨੇ ਟਰੈਵਲ ਕਰਨਾ ਡਿਸਟੈਂਸ ਪ੍ਰਿਜ਼ਮ ਦੇ ਕਹਿੰਦਾ ਜੀ ਐਸ ਸੱਚ ਮਟੀਰੀਅਲ ਚੋਂ ਤੇ ਇਹਨੂੰ ਮੈਕਸਿਮਮ ਡੈਂਸਰ ਮੀਡੀਅਮ ਫੇਸ ਕਰਨਾ ਪਏਗਾ 3 ਨੰਬਰ ਨੂੰ ਇਹਦੇ ਤੋਂ ਘੱਟ ਡੈਂਸਰ ਮੀਡੀਅਮ 2 ਨੰਬਰ ਨੂੰ ਉਸ ਤੋਂ ਘੱਟ ਤੇ ਜਿਹੜੀ ਅਸੀਂ ਮੰਨਦੇ ਪਏ ਐਸ ਸੱਚ ਰੇ ਨੰਬਰ 1 ਆ ਦੈਟ ਵਿਲ ਟਰੈਵਲ ਦਾ ਲੀਸਟ ਡਿਸਟੈਂਸ ਇਨ ਡੈਂਸਰ ਮੀਡੀਅਮ ਇਸ ਲਈ ਜੇਕਰ ਮੰਨ ਲਓ ਆ ਬੀ ਤੋਂ ਸੀ ਤੱਕ ਰੇ ਨੰਬਰ 4 ਨੂੰ ਬਾਹਰ ਨਿਕਲਣ ਲਈ 30 ਸੈਕਿੰਡ ਲੱਗਦੇ ਆ ਤੇ ਉਸ 30 ਸੈਕਿੰਡ ਦੇ ਅੰਦਰ ਜਿਹੜੀ ਰੇ ਨੰਬਰ 1 ਹੋਏਗੀ ਦੈਟ ਟਰੈਵਲ ਕਹਿੰਦਾ ਜੀ ਮੋਰ ਡਿਸਟੈਂਸ ਐਸ ਕੰਪੇਅਰ ਟੂ ਦਾ ਰੇ ਨੰਬਰ 4 ਯੈਸ ਸਰ ਮੈਂ ਫੇਰ ਲਾਈਨ ਰਿਪੀਟ ਕਰ ਰਿਹਾ ਲਾਈਨ ਫੇਰ ਸੁਣ ਲਓ ਇੱਕ ਵਾਰੀ ਆਪਾਂ ਇਹ ਕਹਿ ਰਹੇ ਹਾਂ ਕਿ ਜਦੋਂ ਇਹ ਪੂਰਾ ਵੇਪਰਨ ਜਿਹੜਾ ਐਸ ਸੱਚ ਇਸ ਪ੍ਰਿਜ਼ਮ ਦੇ ਬੇਸ ਦੇ ਉੱਤੇ ਹਿੱਟ ਯਾਨੀ ਇਹਦੇ ਇਸ ਫੇਸ ਦੇ ਉੱਤੇ ਹਿੱਟ ਕਰੇਗਾ ਉਹ ਕਹਿੰਦਾ ਆ ਰੇ ਨੰਬਰ 4 ਜਿਹੜੀ ਆ ਜਦੋਂ ਇਹਨੇ ਐਸ ਸੱਚ ਇਹਦੇ ਉੱਤੇ ਇਨਸੀਡੈਂਟ ਕੀਤਾ ਐਸ ਸੂਨ ਐਸ ਦਾ ਵੇਪਰਨ ਵਿਲ ਐਨਕਾਊਂਟਰ ਵਿਦ ਦਾ ਕਹਿੰਦਾ ਜੀ ਪ੍ਰਿਜ਼ਮ ਫੇਸ ਹਨਾ ਰੇ ਨੰਬਰ 4 ਇਮੀਡੀਏਟ ਡੈਂਸਰ ਮੀਡੀਅਮ ਚ ਵੜ ਗਈ ਜਦਕਿ ਰੇ ਨੰਬਰ 1 ਜਿਹੜੀ ਆ ਹਨਾ ਇਹਨੇ ਲੀਸਟ ਡਿਸਟੈਂਸ ਡੈਂਸਰ ਚ ਕਵਰ ਕਰਨਾ ਇਹਨੇ ਮੈਕਸਿਮਮ ਡਿਸਟੈਂਸ ਮੇਰੇ ਕੋਲ ਜਿਹੜਾ ਵਾ ਉਹ ਏਅਰ ਚ ਕਵਰ ਕਰਨਾ ਰੇਅਰ ਮੀਡੀਅਮ ਚ ਕਵਰ ਕਰਨਾ ਰੇ ਨੰਬਰ 2 ਨੇ ਇਸ ਤੋਂ ਘੱਟ ਕਰਨਾ ਰੇ ਨੰਬਰ 3 ਨੇ ਉਸ ਤੋਂ ਘੱਟ ਕਰਨਾ ਤੇ ਮੈਕਸ ਰੇ ਨੰਬਰ 4 ਨੇ ਏਅਰ ਚ ਸਭ ਤੋਂ ਘੱਟ ਡਿਸਟੈਂਸ ਟਰੈਵਲ ਕਰਨਾ ਤੇ ਡੈਂਸਰ ਚ ਸਭ ਤੋਂ ਜ਼ਿਆਦਾ ਕਰਨਾ ਇਸ ਲਈ ਸਭ ਤੋਂ ਜ਼ਿਆਦਾ ਟਾਈਮ ਹਨਾ ਇਸ ਪ੍ਰਿਜ਼ਮ ਤੋਂ ਬਾਹਰ ਨਿਕਲਣ ਵਾਸਤੇ ਰੇ ਨੰਬਰ 4 ਨੂੰ ਲੱਗਣਾ ਮਤਲਬ ਜੇ ਅਸੀਂ ਇਹਨੂੰ ਸ਼ੋ ਕਰੀਏ ਜਦੋਂ ਆ ਰੇ ਇਥੋਂ ਬਾਹਰ ਨਿਕਲ ਕੇ ਆਈ ਆ ਪੁਆਇੰਟ ਦੇ ਉੱਤੇ ਤੇ ਆ ਰੇ ਨੰਬਰ 1 ਜਿਹੜੀ ਆ ਇਹ ਤਾਂ ਮੇਰੀ ਇੱਥੇ ਕਿਤੇ ਪਹੁੰਚ ਚੁੱਕੀ ਹੋਊਗੀ ਯਾਨੀ ਇਹ ਪੋਜੀਸ਼ਨ ਜਿਹੜੀ ਆ 1- ਵਾਲੀ ਬਣ ਜਾਊਗੀ ਜਿਹੜੀ ਰੇ ਨੰਬਰ 2 ਆ ਇਹ ਇਹਦੇ ਨਾਲੋਂ ਪਿੱਛੇ ਹੋਏਗੀ ਬਟ ਇਹਦੇ ਨਾਲੋਂ ਕਹਿੰਦਾ ਜੀ ਅੱਗੇ ਹੋਏਗੀ ਇਹਦੇ ਨਾਲੋਂ ਕਹਿੰਦਾ ਜੀ ਐਸ ਸੱਚ ਲੈ ਕੇ ਚੱਲਾਂ ਇਹਨੇ ਕੁਛ ਡਿਸਟੈਂਸ ਜਿਹੜਾ ਵਾ ਇਹਨੇ ਕੁਛ ਡਿਸਟੈਂਸ ਜਿਹੜਾ ਟਰੈਵਲ ਕਰਨਾ ਉਹ ਡੈਂਸਰ ਚ ਕਰਨਾ ਇਹਦੇ ਨਾਲੋਂ ਇਹਦਾ ਮਤਲਬ ਆ ਡੈਂਸਰ ਚ ਡਿਸਟੈਂਸ ਜ਼ਿਆਦਾ ਕਵਰ ਕਰੂ ਇਸ ਲਈ ਇਹਨੇ ਜਦੋਂ ਐਸ ਸੱਚ 1- ਤੇ ਪਹੁੰਚਣਾ ਤੇ ਰੇ ਨੰਬਰ 2 ਮੇਰੀ ਜਿਹੜੀ ਹੋਏਗੀ ਇਹਦੇ ਨਾਲੋਂ ਕੁਛ ਘੱਟ ਡਿਸਟੈਂਸ ਕਵਰ ਕਰਕੇ ਬੈਠੂ ਯੈਸ ਸਰ ਰੇ ਨੰਬਰ 3 ਲੈ ਲਾ ਉਹਨੇ ਇਸ ਤੋਂ ਘੱਟ ਕਵਰ ਕਰਨਾ ਤੇ ਰੇ ਨੰਬਰ 4 ਅਸੀਂ ਕਹਿੰਦੇ ਪਏ ਜਸਟ ਅਮਰਜ ਆਊਟ ਕਰਨ ਲੱਗੀ ਆ ਤੇ ਜਿਵੇਂ ਇਹ ਸਾਰੇ ਪੁਆਇੰਟ ਜੁਆਇਨ ਕਰਕੇ ਇੱਕ ਵੇਵ ਫਰੰਟ ਡਰਾ ਕਰੀਏ ਤੇ ਇੱਕ ਤਰ੍ਹਾਂ ਜਿਹੜਾ ਵੇਵ ਫਰੰਟ ਇਹਦੇ ਤੇ ਪਲੇਨ ਵੇਵ ਫਰੰਟ ਸਟ੍ਰੇਟ ਜਾ ਰਿਹਾ ਸੀ ਆਫਟਰ ਪਾਸਿੰਗ ਥਰੂ ਦਾ ਪ੍ਰਿਜ਼ਮ ਜੇ ਆ ਸਾਰੀਆਂ ਰੇ ਮੈਂ ਇੱਥੇ ਸ਼ੋ ਆਫ ਕਰਾਂ ਤੇ ਆ ਸਾਰੇ ਦੀਆਂ ਸਾਰੀਆਂ ਰੇ ਜਿਹੜੀਆਂ ਨੇ ਉਹ ਇਸ ਵੇ ਨਾਲ ਆਪਣੇ ਸਟ੍ਰੇਟ ਪਾਥ ਤੋਂ ਪ੍ਰਿਜ਼ਮ ਦੇ ਬੇਸ ਵੱਲ ਨੂੰ ਬੈਂਡ ਹੋ ਜਾਊ ਯੈਸ ਸਰ
यस सर ਇਹਦਾ ਮਤਲਬ ਜਿਹੜਾ ਵੇਵਫਰੰਟ ਮੇਰਾ ਐਸਐਚ ਏ-ਬੀ ਸੀਗਾ ਉਹ ਵੇਵਫਰੰਟ ਜਦੋਂ ਪ੍ਰਿਜ਼ਮ ਚੋਂ ਬਾਹਰ ਨਿਕਲਿਆ ਤੇ ਉਹ ਮੇਰੇ ਕੋਲ ਏ-ਸੀ ਦੀ ਫਾਰਮ ਚ ਜਦੋਂ ਬਾਹਰ ਨਿਕਲਿਆ ਤੇ ਇਹਦਾ ਮਤਲਬ ਉਹ ਪ੍ਰਿਜ਼ਮ ਦੇ ਬੇਸ ਵੱਲ ਨੂੰ ਬੈਂਡ ਹੁੰਦਾ ਪਿਆ ਵੇਵਫਰੰਟ ਯੈਸ ਸਰ ਇਹਦਾ ਮਤਲਬ ਇਹ ਹੋ ਗਿਆ ਕਿ ਐਸਐਚ ਪ੍ਰਿਜ਼ਮ ਦੀ ਅਬਿਲਿਟੀ ਆ ਨਾ ਕਿ ਇਹ ਰੇ ਆਫ ਲਾਈਟ ਜਾਂ ਵੇਵ ਆਫ ਲਾਈਟ ਦੀ ਅਬਿਲਿਟੀ ਆ ਕਿ ਵੀ ਉਹਨੇ ਲਾਈਟ ਨੂੰ ਬੈਂਡ ਤਾਂ ਹੋਇਆ ਕਿਉਂਕਿ ਅਸੀਂ ਰੇ ਆਪਟਿਕਸ ਨਾਲ ਐਕਸਪਲੇਨ ਕਰਦੇ ਕਹਿੰਦਾ ਇਦਾਂ ਨਹੀਂ ਹੋਏਗਾ ਇਸ ਪ੍ਰਿਜ਼ਮ ਦੀ ਅਬਿਲਿਟੀ ਆ ਕਿ ਵੀ ਜਦੋਂ ਇਹਦੇ ਤੇ ਲਾਈਟ ਇਨਸੀਡੈਂਟ ਕਰਦੀ ਤੁਸੀਂ ਉਹਨੂੰ ਸਟੱਡੀ ਐਸ ਐਚ ਕਹਿੰਦਾ ਜੀ ਰੇ ਆਪਟਿਕਸ ਦੇ ਅਕੋਰਡਿੰਗਲੀ ਕਰੋ ਜਾਂ ਵੇਵ ਆਪਟਿਕਸ ਪ੍ਰਿਜ਼ਮ ਨੇ ਲਾਈਟ ਨੂੰ ਉਹਦੇ ਸਟਰੇਟ ਪਾਥ ਤੋਂ ਬੇਸ ਵੱਲ ਨੂੰ ਬੈਂਡ ਕਰਨਾ ਹੀ ਕਰਨਾ ਕਿਆ ਇੰਨੀ ਗੱਲ ਕਲੀਅਰ ਆ ਮੀਡੀਅਮ ਚ ਕਵਰ ਕੀਤਾ ਇਹਨੂੰ ਬੀ ਸੀ ਬਾਈ ਬੀ ਲਿਖ ਦਿੰਦਾ ਜੇ ਇੱਦਾਂ ਲਿਖ ਦੋ ਵੈਲੋਸਿਟੀ ਆਫ ਲਾਈਟ ਇਨ ਗਲਾਸ ਮੀਡੀਅਮ ਤੇ ਜੇ ਮੈਂ ਉੱਪਰ ਲਿਖਾਂ ਇਹਨੇ ਏ ਏ ਤੋਂ ਏ ਡੈਸ਼ ਤੱਕ ਪਲੱਸ ਇਹਨੇ ਏ ਤੋਂ ਏ ਡਬਲ ਡੈਸ਼ ਤੱਕ ਆ ਟੋਟਲ ਡਿਸਟੈਂਸ ਜਿਹੜਾ ਟਰੈਵਲ ਕੀਤਾ ਇਹ ਚ ਅਸੀਂ ਮੰਨ ਕੇ ਚੱਲਦੇ ਪਏ ਇਹਨੇ ਲੀ ਇਹਦੇ ਆਪਾਂ ਵਰਟੈਕਸ ਤੋਂ ਇਸ ਰੇ ਨੂੰ ਜੇ ਗਿਣ ਲਈਏ ਤੇ ਇਹਦੇ ਮਤਲਬ ਇਹਨੇ ਲੀਸਟ ਡਿਸਟੈਂਸ ਡੈਂਸਰ ਚ ਕਵਰ ਕਰਨਾ ਯੈਸ ਜੇ ਮੈਂ ਨੀਚੇ ਲਿਖਾਂ ਤੇ ਮੇਰੇ ਕੋਲ ਟਰਮ ਕੀ ਬਣ ਜਾਏਗੀ ਕਹਿੰਦਾ ਜੀ ਵੈਲੋਸਿਟੀ ਆਫ ਲਾਈਟ ਇਨ ਏਅਰ ਇੱਕੋ ਬੱਚਾ ਪੜ੍ਹਨ ਬੈਠਾ ਬਾਕੀ ਸਾਰੇ ਗੂੰਗੇ ਆਏ ਆ ਜਾਂ ਉਹ ਵਿਚਾਰੇ ਦੀ ਜ਼ਿੰਮੇਵਾਰੀ ਲੱਗ ਗਈ ਕਿ ਵੀ ਉਹਨੇ ਰਿਸਪੋਂਡ ਕਰਨਾ ਬਾਕੀ ਸਾਰੇ ਆਰਾਮ ਕਰਨ ਆਏ ਆ ਕਿ ਜੇ ਲਾਈਟ ਇੱਥੋਂ ਪਲੇਨ ਵੇਵਫਰੰਟ ਦੀ ਫਾਰਮ ਚ ਟਰੈਵਲ ਕਰਕੇ ਜੇ ਲਾਈਟ ਪਲੇਨ ਵੇਵਫਰੰਟ ਦੀ ਫਾਰਮ ਚ ਟਰੈਵਲ ਕਰਕੇ ਇਸ ਵੇਵਫਰੰਟ ਨੇ ਜਦੋਂ ਕਨਵੈਕਸ ਲੈਂਸ ਤੇ ਹਿੱਟ ਕਰਨਾ ਇਹਨੇ ਜਦੋਂ ਕਨਵੈਕਸ ਲੈਂਸ ਤੇ ਹਿੱਟ ਕਰਨਾ ਤੇ ਅਸੀਂ ਆਹ ਸ਼ੋਅ ਅਪ ਕਰ ਦਿੰਦੇ ਕਿ ਜਿਹੜੀ ਮੇਰੇ ਕੋਲ ਇਹਦੇ ਤੇ ਡਿਫਰੈਂਟ ਰੇਜ਼ ਨੇ ਇੱਕ ਰੇ ਲੈ ਲਈ ਇਹਦੇ ਕਹਿੰਦਾ ਜੀ ਐਸ ਐਚ ਆਪਟੀਕਲ ਸੈਂਟਰ ਚੋਂ ਨਿਕਲਦੀ ਪਈ ਜਿਹਨੇ ਮੈਕਸੀਮਮ ਡੈਂਸਰ ਮੀਡੀਅਮ ਚੋਂ ਜਾਣਾ ਇੱਕ ਰੇ ਲੈ ਲਓ ਇੱਥੇ ਰੇ ਨੰਬਰ 1 ਜਿਹੜਾ ਲੀਸਟ ਡਿਸਟੈਂਸ ਡੈਂਸਰ ਚ ਜਾਏਗੀ ਰੇ ਨੰਬਰ 3 ਜਿਹੜੀ ਲੀਸਟ ਡਿਸਟੈਂਸ ਡੈਂਸਰ ਚ ਜਾਏਗੀ ਉਹ ਕਹਿੰਦਾ ਫਿਰ ਜਿੰਨੇ ਟਾਈਮ ਚ ਰੇ ਨੰਬਰ 2 ਜਿਹੜੀ ਆ ਉਹ P1 ਤੋਂ ਟਰੈਵਲ ਕਰਕੇ P2 ਤੱਕ ਪਹੁੰਚੇਗੀ ਹਨਾ ਉਹਨੇ ਟਾਈਮ ਚ ਰੇ ਨੰਬਰ 1 ਜਿਹੜੀ ਹੋਏਗੀ ਉਹ ਮੇਰੇ ਕੋਲ ਐਸ ਐਚ ਲੀਸਟ ਡਿਸਟੈਂਸ ਡੈਂਸਰ ਚ ਕਵਰ ਕਰਕੇ ਐਸ ਐਚ ਏਅਰ ਦੇ ਅੰਦਰ ਮੈਕਸੀਮਮ ਡਿਸਟੈਂਸ ਕਵਰ ਕਰੂ ਬਾਹਰ ਹੀ ਨਿਕਲਣਾ ਤੇ ਰੇ ਨੰਬਰ 3 ਜਿਹੜੀ ਆ ਉਹ ਵੀ ਕਿਉਂਕਿ ਸੇਮ ਵਰਟੈਕਸ ਤੇ ਐਜ ਰੱਖਦੇ ਪਏ ਆ ਇਹ ਮੈਂ ਰੇ ਨੰਬਰ 3 ਵੀ ਮੰਨ ਲਓ ਮੇਰੀ ਇੱਥੇ ਕਿਸੇ ਪੁਆਇੰਟ 3 ਡੈਸ਼ ਤੇ ਆ ਚੁੱਕੀ ਹੋ ਏਦਾਂ ਇਹਦੇ ਇਨ ਬਿਟਵੀਨ ਜਿੰਨੀਆਂ ਰੇਜ਼ ਰੱਖ ਕੇ ਚੱਲਾਂਗੇ ਜਿੰਨੀਆਂ ਵੀ ਆ ਰੇਜ਼ ਨੇ ਹਨਾ ਇਹਨਾਂ ਸਾਰਿਆਂ ਦੇ ਪਾਥ ਬਣਾਵਾਂ ਤੇ ਇਹ ਸਾਰੀਆਂ ਰੇਜ਼ ਜਿਹੜੀਆਂ ਨੇ ਕੁਝ ਇਸ ਵੇ ਨਾ ਇਹਦੇ ਅਕ੍ਰੋਸ ਮੂਵ ਕਰੂ ਯੈਸ ਸਰ ਯੈਸ ਸਰ ਯੈਸ ਸਰ ਮੇਰੇ ਕੋਲ ਐਸ ਐਚ ਕਹਿੰਦਾ ਜੀ ਵੇਵਫਰੰਟ ਸੀਗਾ ਜਿਹੜਾ ਮੇਰਾ ਗਿਵਨ ਵੇਵਫਰੰਟ ਪਲੇਨ ਵੇਵਫਰੰਟ ਦੀ ਫਾਰਮ ਚ ਸੀਗਾ ਸਫੈਰੀਕਲ ਲੈਂਸ ਦੇ ਵਿੱਚ ਪਾਸ ਹੋਣ ਤੋਂ ਬਾਅਦ ਜਦੋਂ ਆਹ ਲਾਈਟ ਮੇਰੀ ਇਥੋਂ ਬਾਹਰ ਨਿਕਲਣੀ ਆ ਤੇ ਵੇਵਫਰੰਟ ਤੇ ਰੇ ਹਮੇਸ਼ਾ ਸਾਨੂੰ ਪਤਾ ਪਰਪੈਂਡੀਕੁਲਰ ਹਿੱਟ ਕਰਦੀ ਆ ਇਹਦਾ ਮਤਲਬ ਸਾਰੀਆਂ ਰੇਜ਼ ਜਿਹੜੀਆਂ ਨੇ ਜਦੋਂ ਇਹਦੇ ਤੇ ਪਰਪੈਂਡੀਕੁਲਰ ਇਸ ਵੇ ਨਾਲ ਹਿੱਟ ਕਰਦੀਆਂ ਤੇ ਅਲਟੀਮੇਟਲੀ ਇਹਨਾਂ ਸਾਰੀਆਂ ਰੇਜ਼ ਨੇ ਐਸ ਐਚ ਇੱਕ ਪੁਆਇੰਟ ਨੂੰ ਅਪਰੋਚ ਕਰਨਾ
आ सारियां रेज जड़ियां मेरियां हो गईयां, ये सारे दियां सारियां रेज जड़ियां ने दे अप्रोच वन पॉइंट। यस सर। ते जे सारियां रेज मेरियां एक पॉइंट नू अप्रोच कर दियां पईयां ते एदा मतलब आ कन्वेक्स लेंस दी एबिलिटी आ कि ए लाइट नू कन्वर्जिंग कहिंदा जी बिहेवियर दिंदा। एदा मतलब ए हो गया लाइट दी एबिलिटी नहीं हैगी कि ओ कन्वर्ज होनी आ के बेंड करनी आ, ठीक है, ए कन्वेक्स लेंस दी एबिलिटी आ कि उत्ते लाइट तुसी मन्नो कि रे फॉर्म च ट्रैवल करके इंसीडेंट कीती या मेरे को वेव फ्रंट दी फॉर्म च इंसीडेंट कर दी। लेंस उस लाइट नो एज सच जेड़ा हैगा वो कन्वर्जिंग नेचर च कन्वर्ट कर देंदा। यस यस सर। इहदा मतलब ये हो गया कि जेड़ा वेव फ्रंट इहदे ते पैरेलल वेव फ्रंट दी फॉर्म च आया सी इहने उस वेव फ्रंट नो आ स्फेरिकल वेव फ्रंट दी फॉर्म च कन्वर्ट कर देना सी। यस सर। ठीक है, इहदा मतलब इस लेंस दी एबिलिटी हैगी आ, यानी इहदा बिहेवियर जेड़ा वो लाइट नो कन्वर्ज करन दा हैगा। क्या इना क्लियर आ? यस सर। यस सर। यस सर। एदे जे आपां मिरर वाला केस भी दिखा दिए कि भी जे आपने कोल मान लो इत्थे कोई कनकेव मिरर आ जाए, इस कनकेव मिरर दे उत्ते जदों लाइट इंसीडेंट करदी आ, ठीक है, जदों इस कनकेव मिरर ते लाइट इंसीडेंट करदी असीं कहिंदे तो लाइट प्लेन वेव फ्रंट दी फॉर्म च ट्रैवल करदी। जदों प्लेन वेव फ्रंट दी फॉर्म च लाइट ट्रैवल करके तुहाडे एस सच इस मिरर नूं हिट करेगी इस ए ते बी वाले पॉइंट दे उत्ते, ठीक है, ते असीं ए डिफाइन करदे हां कि जिस मूवमेंट ते आ रे नंबर 1 जिहड़ी आ ते इत्थे लिखा दो रे नंबर 3 और आ गई मेरी रे नंबर 2। ओह कहिंदा जी जिन्ने जदों एस सच इस वेव फ्रंट ने इस मिरर ते हिट करना जिन्ने टाइम च रे नंबर 2 जिहड़ी आ ओह इस पॉइंट कहिंदा जी के तों आ एस सच पी पॉइंट तक जाएगी, ਜਦੋਂ ਆ ਰੇ ਨੇ ਕੇ ਤੋਂ ਪੀ ਤੱਕ ਟਰੈਵਲ ਕਰਨਾ ਓਨੀ ਦੇਰ ਦੇ ਅੰਦਰ ਆ ਮੇਰੀ ਰੇ ਨੰਬਰ 1 ਤੇ ਰੇ ਨੰਬਰ 3 ਰਿਫਲੈਕਟ ਹੋ ਚੁੱਕੀ ਹੋ। ਯੈਸ ਸਰ। ਯੈਸ ਸਰ। ਇਹਦਾ ਮਤਲਬ ਜਿਸ ਇਨਸਟੈਂਟ ਤੇ ਰਿਫਲੈਕਟਡ ਰੇ ਨੰਬਰ 2 ਆ ਪੁਆਇੰਟ ਪੀ ਤੇ ਹਜੇ ਹੋਏਗੀ ਤੇ ਆ ਰਿਫਲੈਕਟਡ ਰੇ ਏ ਤੋਂ ਕਿਤੇ ਇੱਥੇ ਪਹੁੰਚ ਚੁੱਕੀ ਹੋ। ਯੈਸ ਸਰ। ਯੈਸ। ਬੀ ਰੇ ਜਿਹੜੀ ਉਹ ਵੀ ਇੱਥੇ ਕਿਤੇ ਆ ਜੂ, ਇਹਦੀ ਇਹਦੇ ਵਿਚਲੀਆਂ ਸਾਰੀਆਂ ਰੇਜ਼ ਜੇ ਬਣਾਉਂਦੇ ਚਲੇ ਜਾਈਏ ਤੇ ਇਸ ਵੇ ਨਾਲ ਤੁਹਾਡਾ ਜਿਹੜਾ ਪਲੇਨ ਵੇਵ ਫਰੰਟ ਆ ਉਹ ਕਹਿੰਦਾ ਜੀ ਮੇਰਾ ਐਸ ਸੱਚ ਇਸ ਮੂਵਮੈਂਟ ਤੇ ਇਸ ਵੇ ਨਾਲ ਉਹ ਇੱਕ ਰਿਫਲੈਕਟਡ ਵੇਵ ਫਰੰਟ ਜਨਰੇਟ ਕਰੂਗਾ ਤੇ ਜਿਹੜਾ ਰਿਫਲੈਕਟਡ ਵੇਵ ਫਰੰਟ ਆ ਉਹ ਸਾਰੇ ਦਾ ਸਾਰਾ ਮੈਨੂੰ ਸ਼ੋ ਅਪ ਕਰਦਾ ਕਿ ਲਾਈਟ ਵਿਲ ਅਪਰੋਚ ਟੁਵਰਡਸ ਦਾ 1 ਪੁਆਇੰਟ। ਇਹਦਾ ਮਤਲਬ ਸਾਰੀਆਂ ਰੇਜ਼ ਇੱਕ ਪੁਆਇੰਟ ਨੂੰ ਅਪਰੋਚ ਕਰਦੀਆਂ ਪਈਆਂ। ਇਹਦਾ ਮਤਲਬ ਤੁਹਾਡਾ ਪਲੇਨ ਵੇਵ ਫਰੰਟ ਜਿਹੜਾ ਹੈਗਾ ਉਹ ਐਸ ਸੱਚ ਇਸ ਕਨਕੇਵ ਮਿਰਰ ਦੀ ਹੈਲਪ ਨਾਲ ਜਿਹੜਾ ਵਾ ਉਹ ਸਫੈਰੀਕਲ ਕਨਵਰਜਿੰਗ ਵੇਵ ਫਰੰਟ ਚ ਕਨਵਰਟ ਹੋ ਜਾਏਗਾ। ਯੈਸ ਯੈਸ। ਟੌਪਿਕ ਦਾ ਨਾਮ ਇਹ ਹੈਗਾ ਬਿਹੇਵੀਅਰ ਆਫ ਪ੍ਰਿਜ਼ਮ ਲੈਂਸ ਐਂਡ ਮਿਰਰ ਟੁਵਰਡਸ ਦਾ ਪਲੇਨ ਵੇਵ ਫਰੰਟ। ਇਹਦਾ ਮਤਲਬ ਆ ਕਿ ਵੀ ਪ੍ਰਿਜ਼ਮ ਦਾ ਬਿਹੇਵੀਅਰ ਕੀ ਆ ਜਦੋਂ ਉਹਦੇ ਤੇ ਪਲੇਨ ਵੇਵ ਫਰੰਟ ਇਨਸੀਡੈਂਟ ਕਰੇ, ਲੈਂਸ ਦਾ ਮਿਰਰ ਦਾ ਕੀ ਬਿਹੇਵੀਅਰ। ਤੇ ਆਪਾਂ ਨੂੰ ਇਹ ਪ੍ਰਾਪਰਟੀ ਪਤਾ ਕਿ ਪ੍ਰਿਜ਼ਮ ਆਪਣੇ ਲਾਈਟ ਜਦੋਂ ਉਹਦੇ ਤੇ ਇਨਸੀਡੈਂਟ ਕਰਦੀ ਆ ਲਾਈਟ ਨੂੰ ਉਹਦੇ ਪਾਥ ਤੋਂ ਡੇਵੀਏਟ ਕਰ ਦਿੰਦਾ ਟੁਵਰਡਸ ਦਾ ਬੇਸ। ਇਹਦੇ ਕਨਵੈਕਸ ਲੈਂਸ ਕਹਿਦਾ, ਠੀਕ ਹੈ, ਜਾਂ ਕਨਕੇਵ ਮਿਰਰ ਕਹਿਦਾ, ਇਹ ਦੋਨੋਂ ਕਨਵਰਜਿੰਗ ਤੇ ਕਨਵੈਕਸ ਦੀ ਥਾਂ ਤੇ ਕਨਕੇਵ ਲੈਂਸ ਤੇ ਕਨਵੈਕਸ ਮਿਰਰ ਆ ਜੇ ਉਹ ਦੋਨੋਂ ਲਾਈਟ ਨੂੰ ਡਾਈਵਰਜਿੰਗ ਬਿਹੇਵੀਅਰ ਦਿੰਦੇ ਆ। ਉਸ ਕਨਵਰਜਿੰਗ ਜਾਂ ਡਾਈਵਰਜਿੰਗ ਬਿਹੇਵੀਅਰ ਨੂੰ ਅਸੀਂ ਇੱਥੇ ਇਹਨਾਂ ਵੇਵ ਡਾਇਗ੍ਰਾਮ ਨਾਲ ਜਸਟੀਫਾਈ ਕਰਾਂਗੇ। ਕਿਆ ਆ ਚੀਜ਼ ਕਲੀਅਰ ਆ? ਯੈਸ ਸਰ। ਜੇ ਇਸ ਪੂਰੇ ਟੌਪਿਕ 'ਚ ਕਿਤੇ ਕੋਈ ਡਾਊਟ ਆ ਤਾਂ ਇੱਕ ਵਾਰੀ ਜਲਦੀ ਜਲਦੀ ਬੋਲੂੰਗੇ ਜੀ। ਜੇ ਇੰਨਾ ਕਲੀਅਰ ਆ ਤੇ ਆਪਣੇ ਕੋਲ ਇਸ ਤੋਂ ਅੱਗੇ ਇੰਟਰਫੇਰੈਂਸ ਸ਼ੁਰੂ ਹੋਣੀ ਆ ਹੁਣ। ਜੇ ਇੰਨੇ 'ਚ ਕੋਈ ਡਾਊਟ ਆ ਤਾਂ ਇੱਕ ਵਾਰੀ ਮੈਨੂੰ ਜ਼ਰੂਰ ਦੱਸ ਦਿਓ ਪਹਿਲਾਂ ਜਲਦੀ। ਹਾਂਜੀ ਪੁੱਤ ਕਰਾਂ ਸ਼ੁਰੂ ਅਗਲਾ? Yes, sir. Yes, sir. ਚਲੋ ਜੀ ਨੈਕਸਟ ਹੁਣ ਜਿੱਥੋਂ ਸ਼ੁਰੂ ਕਰ ਰਹੇ ਹਾਂ, ਠੀਕ ਹੈ ਜੀ, ਆਪਣੇ ਕੋਲ ਟੌਪਿਕ ਬੜਾ ਜਿਹੜਾ ਸ਼ੁਰੂ ਹੋਣਾ ਨੈਕਸਟ ਆ ਜਾਣਾ ਸੁਪਰਪੋਜੀਸ਼ਨ ਪ੍ਰਿੰਸੀਪਲ। ਸੁਪਰਪੋਜੀਸ਼ਨ ਪ੍ਰਿੰਸੀਪਲ ਔਰ ਬੇਸਿਕਲੀ ਇਹ ਟੌਪਿਕ ਜਿਹੜਾ ਵਾ ਮੇਨ ਇੰਟਰਫੇਰੈਂਸ ਆਫ ਲਾਈਟ ਨਾਲ ਜਾ ਕੇ ਲਿੰਕ ਹੋਣਾ ਵਾ।
सुपरपोजिशन प्रिंसिपल आपां क्लास 1 च भी पढ़िया सी, चैप्टर सीगा वेव्स वाला, ठीक है। उच असीं क्या सीगा, उच टॉपिक पढ़े सीगे फॉर्मेशन ऑफ स्टैंडिंग और स्टेशनरी वेव, ते दूजा सीगा फॉर्मेशन ऑफ म्यूजिकल बीट्स। चेता किसे नूं? बोलना मैं भी नहीं उन्नी देर तक अगे, जो तक हाँ ना च जवाब नहीं आता। नो सर। नो सर। नो सर। सुनो, उते सी क्या सीगा कि भी जेकर स्टैंडिंग या स्टेशनरी वेव्स दी फॉर्मेशन हुंदी है ना, तो उच्चे सी क्या सी कि जिद्दां हुण मान लो कि तुहाडे कोल कोई गिटार दी स्ट्रिंग होवे, या सी मान लो दीवार दे उत्ते दो केल ला के दो दीवारां दे उत्ते एक रस्सी बांधी है, ते रस्सी नूं मैं एक साइड तों प्लग करके छड्डा, असीं क्या सी उच्च वेव ट्रैवल करके दूसरे एंड वल जांदी आ, ते दूसरे एंड तों वेव ट्रैवल करके एक वापस आ रही आ, ते मतलब इधरों इंसीडेंट वेव्स दी ट्रेन ते उधर रिफ्लैक्टेड वेव दी ट्रेन, ਜਦੋਂ ਸੇਮ ਕਹਿੰਦਾ ਜੀ ਮੇਰੇ ਕੋਲ ਐਸ ਸੱਚ ਸਟ੍ਰਿੰਗ ਦੇ ਉੱਤੇ ਟਰੈਵਲ ਕਰਦੀਆਂ, ਤੇ ਅਸੀਂ ਕਹਿੰਦੇ ਉਹ ਆਪਸ ਦੇ ਵਿੱਚ ਓਵਰਲੈਪ ਹੁੰਦੀਆਂ, ਜਦੋਂ ਉਹਨਾਂ ਵੇਵਸ ਨੇ ਆਪਸ ਚ ਓਵਰਲੈਪ ਹੋਣਾ। ਲਓ ਜੀ ਪਹਿਲਾਂ ਦੀਵਾਲੀ ਹੋਲੀਡੇ ਕਰ ਦਈਏ, ਆ ਗਏ ਪੁੱਤ? ਤੁਹਾਨੂੰ ਹੀ ਉਡੀਕਦਾ ਸੀ ਮੈਂ, ਜਾਂ ਤਾਂ ਮਨ ਲਾ ਕੇ ਪੜ ਲਾ ਬੱਲਿਆ ਜਿਹੜਾ ਵੀ ਕੋਈ ਹੈਗਾ ਤੂੰ। ਯਾਰ ਫਿਰ ਤੰਗ ਕਰਨ ਆਇਆ ਨਾ ਕਰੀ ਯਾਰ, ਆਪਣਾ ਅਸਲੀ ਨਾਮ ਦੱਸ ਕੀ ਹੈ ਤੇਰਾ, ਦੇ ਦੇਵਾਂ ਤੁਹਾਨੂੰ ਐਸ ਐਚ ਇਸ ਟੋਪਿਕ ਦੀ। ਉਹ ਚ ਅਸੀਂ ਕਹਿੰਦੇ ਸੀ ਕਿ ਜਦੋਂ ਕਿਸੇ ਸਟ੍ਰਿੰਗ ਦੇ ਉੱਤੇ ਦੋ ਵੇਵ ਟਰੈਵਲ ਕਰਦੀਆਂ, ਔਰ ਉਹ ਵੇਵਸ ਇੱਕ ਦੂਸਰੇ ਨਾਲ ਜਦੋਂ ਓਵਰਲੈਪ ਕਰਦੀਆਂ, ਤੇ ਉਹਨਾਂ ਦੀ ਓਵਰਲੈਪਿੰਗ ਦੀ ਕੰਡੀਸ਼ਨ ਇਹ ਹੁੰਦੀ ਆ, ਅਸੀਂ ਕਹਿੰਦੇ ਕਿ ਵੇਵ ਦੀ ਓਵਰਲੈਪਿੰਗ ਦੀ ਕੰਡੀਸ਼ਨ ਇਹ ਹੁੰਦੀ ਕਿ ਵੀ ਜਾਂ ਤਾਂ ਵੇਵ ਮੇਰੇ ਕੋਲ ਕੰਸਟਰਕਟਿਵਲੀ, ਠੀਕ ਹੈ, ਜਾਂ ਤਾਂ ਮੇਰੇ ਕੋਲ ਵੇਵ ਜਿਹੜੀ ਕੰਸਟਰਕਟਿਵਲੀ, ਜਾਂ ਵੇਵ ਮੇਰੇ ਕੋਲ ਜਿਹੜੀ ਡਿਸਟਰਕਟਿਵਲੀ ਇੱਕ ਦੂਜੇ ਨਾਲ ਓਵਰਲੈਪ ਕਰਦੀ ਆ। ਕਿ ਇੰਨੀ ਗੱਲ ਸਮਝ ਲੱਗੀ ਪਹਿਲਾਂ? ਯੈਸ ਸਰ। ਯੈਸ ਸਰ। ਯੈਸ ਸਰ। ਠੀਕ ਹੈ, ਉਹ ਚ ਅਸੀਂ ਕਿਹਾ ਸੀ ਜਦੋਂ ਕੰਸਟਰਕਟਿਵਲੀ ਜਾਂ ਡਿਸਟਰਕਟਿਵਲੀ ਵੇਵਸ ਨੇ ਓਵਰਲੈਪ ਕਰਨਾ ਨਾ, ਤੇ ਉਸ ਇੰਸਟੈਂਟ ਤੇ ਰਿਜ਼ਲਟੈਂਟ ਵੇਵ ਜਿਹੜੀ ਦੋ ਨੂੰ ਮਿਲਾ ਕੇ ਬਣੇਗੀ, ਉਹਦੇ ਨਾਲ ਓਵਰਆਲ ਐਂਪਲੀਟਿਊਡ ਜਿਹੜਾ ਹੋਏਗਾ ਰਿਜ਼ਲਟੈਂਟ ਵੇਵ ਦਾ, ਉਹ ਨੋਰਮਲ ਤੋਂ ਜਾਂ ਤਾਂ ਵੱਧ ਜਾਣਾ ਜਾਂ ਨੋਰਮਲ ਤੋਂ ਘੱਟ ਜਾਣਾ, ਡਿਪੈਂਡਿੰਗ ਕਿ ਵੇਵ ਕਿਹੜੇ ਵੇ ਨਾਲ ਇੰਟਰਫੇਅਰ ਕੀਤੀਆਂ। ਇੱਦਾਂ ਦਾ ਹੀ ਕੁਛ ਕੰਮ ਉੱਤੇ ਅਸੀਂ ਨਾਲ ਇਹ ਵੀ ਗੱਲ ਕਹਿ ਕੇ ਉਦੋਂ ਛੱਡੀ ਸੀਗੀ, ਤੂੰ ਅਸੀਂ ਟੋਟਲ ਤਿੰਨ ਮੇਨ ਐਪਲੀਕੇਸ਼ਨ ਇਹਦੀਆਂ ਪੜ੍ਹਦੇ ਹਾਂ, ਠੀਕ ਹੈ, ਸੁਪਰਪੋਜੀਸ਼ਨ ਦੀਆਂ। ਇੱਕ, ਨੰਬਰ 1 ਫਾਰਮੇਸ਼ਨ ਆਫ ਸਟੈਂਡਿੰਗ ਔਰ ਸਟੇਸ਼ਨਰੀ ਵੇਵ ਔਨ ਏ ਸਟ੍ਰਿੰਗ, ਠੀਕ ਹੈ ਜੀ। ਦੂਜਾ ਫਾਰਮੇਸ਼ਨ ਆਫ ਕਹਿੰਦਾ ਜੀ ਐਸ ਸੱਚ ਬੀਟਸ, ਤੇ ਤੀਜੀ ਐਪਲੀਕੇਸ਼ਨ ਉਦੋਂ ਸੀ ਗਈ ਸੀਗੀ ਇੰਟਰਫੇਰੈਂਸ ਆਫ ਲਾਈਟ, ਜਿਹੜੀਆਂ ਪਹਿਲੋ ਦੋ ਬੋਲਦਾ ਪਿਆ ਇਹ ਦੋਨੋਂ ਮਕੈਨੀਕਲ ਵੇਵਸ ਦੀ ਸੁਪਰਪੋਜੀਸ਼ਨ ਦਿਖਾਉਂਦੀਆਂ, ਸਟ੍ਰਿੰਗ ਦੇ ਉੱਤੇ ਜਿਹੜੀਆਂ ਮਕੈਨੀਕਲ ਵੇਵ ਬਣਦੀਆਂ ਉਹਦੀ ਅਸੀਂ ਸੁਪਰਪੋਜੀਸ਼ਨ ਦਿਖਾਉਂਦੇ ਹਾਂ, ਜਾਂ ਮਿਊਜ਼ੀਕਲ ਬੀਟਸ ਜਿਹੜੀਆਂ ਬਣਦੀਆਂ ਨੇ ਉਹ ਅਸੀਂ ਕਹਿੰਦੇ ਜੀ ਐਸ ਸੱਚ ਮੇਰੇ ਕੋਲ ਮਕੈਨੀਕਲ ਵੇਵਸ ਤੋਂ ਆਉਂਦੀਆਂ, ਯਾਨੀ ਸਾਊਂਡ ਦੀ ਫਾਰਮ ਚੋਂ ਵੇਵਸ ਅਸੀਂ ਦਿਖਾਈਆਂ ਸੀ, ਠੀਕ ਹੈ। ਤੇ ਜਿਹੜੀਆਂ ਹੁਣ ਅਸੀਂ ਕੰਸੀਡਰ ਕਰਨ ਲੱਗੇ ਹਾਂ ਐਸ ਸੱਚ ਸੁਪਰਪੋਜੀਸ਼ਨ ਦੇ ਅੰਦਰ, ਉਹਨੂੰ ਅਸੀਂ ਨਾਮ ਦਿੰਦੇ ਇੰਟਰਫੇਰੈਂਸ ਆਫ ਲਾਈਟ। ਉਹ ਤਾਂ ਥੋੜਾ ਜਿਹਾ ਪਹਿਲਾਂ ਸਮਝ ਲਿਓ, ਫਿਰ ਆਪਾਂ ਮੇਨ ਟੋਪਿਕ ਸ਼ੁਰੂ ਕਰਦੇ ਹਾਂ। ਸੁਪਰਪੋਜੀਸ਼ਨ ਪ੍ਰਿੰਸੀਪਲ ਜਿਹੜਾ ਹੁਣ ਯੂਜ਼ ਕਰਨ ਲੱਗੇ, ਇਹਦਾ ਮਤਲਬ ਇਹ ਹੋਏਗਾ ਕਿ ਜਦੋਂ ਮੇਰੇ ਕੋਲ ਦੋ ਜਾਂ ਦੋ ਤੋਂ ਜ਼ਿਆਦਾ ਲਾਈਟ ਵੇਵ ਇੱਕ ਦੂਜੇ ਦੇ ਨਾਲ ਓਵਰਲੈਪ ਕਰਦੀਆਂ, ਤੇ ਅਲਟੀਮੇਟਲੀ ਜੇ ਮੇਰੇ ਕੋਲ ਐਸ ਸੱਚ ਕੋਈ ਸਕਰੀਨ ਹੋਵੇ ਜਿਹਦੇ ਤੇ ਮੈਂ ਐਸ ਸੱਚ ਉਹਨਾਂ ਵੇਵ ਦੀ ਇੱਕ ਦੂਜੇ ਨਾਲ ਇੰਟਰਫੇਰੈਂਸ ਨੂੰ ਅਬਜ਼ਰਵ ਕਰ ਸਕਾਂ, ਤੇ ਉਸ ਮੂਮੈਂਟ ਤੇ ਅਸੀਂ ਕਹਿੰਦੇ ਕਿ ਵੀ ਸਕਰੀਨ ਦੇ ਉੱਤੇ ਮੇਰੇ ਕੋਲ ਦੋ ਟਾਈਪ ਦੇ ਪੈਟਰਨ ਆਉਗੇ, ਠੀਕ ਹੈ। ਮੈਂ ਇਹਨੂੰ ਸਿੰਪਲ ਜਿਹੀ ਇੱਕ ਐਗਜ਼ਾਮਪਲ ਦਿੰਦਾ, ਮੇਰੇ ਕੋਲ ਦੋ ਟੋਰਚ ਲਾਈਟ ਆ, ਬਾਅਦ ਚ ਮੈਂ ਆਪਣੀ ਐਗਜ਼ਾਮਪਲ ਚੇਂਜ ਕਰ ਜਾਵਾਂਗਾ। ਮੇਰੇ ਕੋਲ ਦੋ ਟੋਰਚ ਲਾਈਟ ਆ, ਮੈਂ ਦੋਨਾਂ ਦੀ ਲਾਈਟ ਜਿਹੜੀ ਸਾਹਮਣੇ ਸਕਰੀਨ ਦੇ ਉੱਤੇ ਦੀਵਾਰ ਤੇ ਮਾਰਦਾ ਪਿਆ, ਤੇ ਜੇ ਮੈਂ ਇਸ ਚ ਦੋਨਾਂ ਲਾਈਟ ਸੋਰਸਿਸ ਤੋਂ ਲਾਈਟ ਟਰੈਵਲ ਕਰਕੇ ਜਦੋਂ ਸਾਹਮਣੇ ਦੀਵਾਰ ਤੇ ਜਾਂਦੀਆਂ, ਤੇ ਮੈਂ ਅਬਜ਼ਰਵ ਕੀਤਾ ਕਿ ਦੀਵਾਰ ਤੇ ਨਾ ਕੁਛ ਪੈਟਰਨ ਬਣਦੇ ਪਏ। ਕਹਿੰਦਾ ਜੀ ਉਹ ਐਸ ਐਚ ਜਦੋਂ ਮੈਂ ਸਿੰਗਲ ਲਾਈਟ ਮਾਰਦਾ ਉਦੋਂ ਨੀ ਬਣਦਾ, ਜਦੋਂ ਮੈਂ ਐਸ ਐਚ ਦੋ ਲਾਈਟਾਂ ਆਪਸ ਦੇ ਵਿੱਚ ਨੀਅਰ ਬਾਏ ਲਿਆ ਕੇ ਫਿਰ ਉਹਨੂੰ ਦੀਵਾਰ ਤੇ ਮਾਰਦਾ, ਫਿਰ ਮੈਨੂੰ ਪੈਟਰਨ ਦਿਖਦਾ ਪਿਆ, ਤੇ ਅਸੀਂ ਉਦੋਂ ਫਿਰ ਇੱਕ ਵਰਡ ਯੂਜ਼ ਕਰਾਂਗੇ, ਦਿਸ ਇਜ਼ ਡਿਊ ਟੂ ਇੰਟਰਫੇਰੈਂਸ ਆਫ ਲਾਈਟ ਵਿਚ ਆਰ ਕਮਿੰਗ ਫਰੋਮ ਦਾ ਟੂ ਡਿਫਰੈਂਟ, ਕਹਿੰਦਾ ਜੀ ਲਾਈਟ ਸੋਰਸਿਸ, ਇਹਦਾ ਮਤਲਬ ਦੋ ਲਾਈਟ ਸੋਰਸਿਸ ਤੋਂ ਜਿਹੜੀਆਂ ਦੋ ਡਿਫਰੈਂਟ ਵੇਵਸ ਜਨਰੇਟ ਹੋ ਰਹੀਆਂ ਦੀਵਾਰ ਤੱਕ ਪਹੁੰਚਦੇ ਹੋਏ, ਸਕਰੀਨ ਤੱਕ ਪਹੁੰਚਦੇ ਹੋਏ,
ਉਹ ਵੇਵ ਇੱਕ ਦੂਜੇ ਨਾਲ ਸੁਪਰ ਇੰਪੋਜ਼ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਜਦੋਂ ਉਹ ਵੇਵ ਇੱਕ ਦੂਜੇ ਨਾਲ ਸੁਪਰ ਇੰਪੋਜ਼ ਹੋਣੀਆਂ ਸ਼ੁਰੂ ਹੁੰਦੀਆਂ ਅਸੀਂ ਕਹਿੰਦੇ ਜੀ ਉਹ ਦੋ ਟਾਈਪ ਦੀ ਸੁਪਰ ਪੋਜੀਸ਼ਨ ਆ ਠੀਕ ਹੈ ਨੰਬਰ 1 ਇਸ ਟੂ ਬੀ ਕਾਲਡ ਐਸ ਅ ਕੰਸਟਰਕਟਿਵ ਸੁਪਰ ਪੋਜੀਸ਼ਨ ਯਾਨੀ ਕੰਸਟਰਕਟਿਵ ਇੰਟਰਫੇਰੈਂਸ ਐਂਡ ਸੈਕਿੰਡ 1 ਇਸ ਟੂ ਬੀ ਕਾਲਡ ਐਸ ਅ ਡਿਸਟਰਕਟਿਵ ਸੁਪਰ ਪੋਜੀਸ਼ਨ ਯਾਨੀ ਡਿਸਟਰਕਟਿਵ ਇੰਟਰਫੇਰੈਂਸ ਕਿਆ ਇੰਨੀ ਗੱਲ ਸਮਝ ਲੱਗੀ ਯੈਸ ਸਰ ਯੈਸ ਸਰ ਚਲੋ ਇਹੀ ਚੀਜ਼ ਨੂੰ ਲੈ ਕੇ ਆਪਣੇ ਕੋਲ ਉਹਨੇ ਟੌਪਿਕ ਬਣਾਇਆ ਪਹਿਲਾਂ ਯਾਨੀ ਇੰਟਰਫੇਰੈਂਸ ਨੂੰ ਆਪਾਂ ਜਦੋਂ ਸਟੱਡੀ ਕਰਨਾ ਤੇ ਉਹਨੇ ਕਿਹਾ ਜੀ ਐਸ ਐ ਸੁਪਰ ਪੋਜੀਸ਼ਨ ਪ੍ਰਿੰਸੀਪਲ ਨੂੰ ਕੀ ਡਿਫਾਈਨ ਕਰਦੀ ਹੈ ਤਾਂ ਅਸੀਂ ਉਹਦੀ ਡੈਫੀਨੇਸ਼ਨ ਚ ਇਹ ਵਰਡ ਲੈਣੇ When two or more waves they get overlap upon one another, ठीक है, either constructively or destructively, ठीक है, then a new wave is formed whose amplitude या whose displacement at any instant is always given by the vector sum of the individual displacement of the waves. जो मैं बोलिया उन्हें अपन graphically कहिए तो पैदा कहना चाह रहे हैं कि जे मेरे को ऐसा च दो वेव्स दे सोर्स ने एक सोर्स मेरे को जिहड़ियां वेव प्रोड्यूस करदा पिया ओदी डिस्प्लेसमेंट वाई वन ना शो अप कर देने इहदा एम्पलीट्यूड जिहड़ा ओ ए मान लिया ठीक है जिहड़ी मैक्सिमम डिस्प्लेसमेंट मीन पोजीशन तो एक्सट्रीम तक दी हुंदी उहनूं एम्पलीट्यूड कह देने और दूजा एक लाइट का सोर्स आ ठीक है जी ओदियां वेव ट्रेन मेरे को मान लो कुछ इस वे ना कह देने ठीक है जी जिन्हें टाइम दे अंदर असीं कहिंदे जी इहदियां मान लो दो वेव बनदियां पईआं ओने टाइम च डेढ़ वेव बनी हुण जदों इहनां दो वेव्स ने इहदी डिस्प्लेसमेंट नूं वाई टू कह दो इहदे एम्पलीट्यूड नूं बी कह दो भावें ए वन ए टू ए दोनां दा जो मर्जी सिंबल रख हुण असीं कहा कि जदों इह वेव ट्रैवल करके एक दूजे नाल इंटरफेयर करदियां इह एक दूजे ते सुपर इंपोज हो जांदियां ते सुपर इंपोजिशन कहिंदे जी कुछ इस वे ना आ सकदी आ कि एक वेव दे क्रेस्ट दे उत्ते एक वेव दे क्रेस्ट दे उत्ते दूजी वेव दा क्रेस्ट आ जावे ठीक है ते ट्रफ दे उत्ते ट्रफ आ जावे या ए भी पॉसिबल आ कि एक वेव दे क्रेस्ट दे उत्ते दूजी वेव दा ट्रफ आ जावे ते ट्रफ दे उत्ते क्रेस्ट आ जावे कुछ इस वे ना ओवरलैपिंग हो सकदी आ ते ए भी पॉसिबल आ कि एक वेव दे क्रेस्ट दे उत्ते दूजी वेव दा थोड़ा जिहा क्रेस्ट दा पोर्शन आ जावे किसे भी वे ना ਜਦੋਂ ਨੰਬਰ ਆਫ ਵੇਵਸ ਨੇ ਇੱਕ ਦੂਜੇ ਤੇ ਓਵਰਲੈਪ ਕਰਨਾ ਠੀਕ ਹੈ ਉਹ ਕਹਿੰਦਾ ਫਿਰ ਜਿਹੜੀ ਨਵੀਂ ਵੇਵ ਬਣੇਗੀ ਉਸ ਨਵੀਂ ਵੇਵ ਦਾ ਵੀ ਕੁਝ ਇਸੇ ਟਾਈਪ ਦਾ ਪੈਟਰਨ ਹੋਏਗਾ ਤੇ ਜੇ ਮੈਂ ਨਵੀਂ ਵੇਵ ਦਾ ਪੈਟਰਨ ਬਣਾਉਣਾ ਵਾ ਹਨਾ ਉਹ ਕਹਿੰਦਾ ਉਹਦੇ ਅੰਦਰ ਓਵਰਆਲ ਐਂਪਲੀਟਿਊਡ ਐਸਾ ਚ ਮੇਰੇ ਕੋਲ ਵੱਧ ਕੇ ਆਉਂਦਾ ਕਿ ਐਂਪਲੀਟਿਊਡ ਘੱਟ ਜਾਂਦਾ ਉਹਨੂੰ ਅਸੀਂ ਫਿਰ ਦੋ ਵਰਡ ਨਾਲ ਡਿਫਾਈਨ ਕਰਦੇ ਕਿ ਵੇਵ ਦੀ ਸੁਪਰ ਇੰਪੋਜੀਸ਼ਨ ਜਿਹੜੀ ਆ ਉਹ ਕੰਸਟਰਕਟਿਵਲੀ ਆ ਕਿ ਡਿਸਟਰਕਟਿਵਲੀ ਆ ਤੇ ਰਿਜ਼ਲਟੈਂਟ ਵੇਵ ਦੀ ਜਿਹੜੀ ਡਿਸਪਲੇਸਮੈਂਟ ਆ ਉਹਨੂੰ ਅਸੀਂ ਮੈਥਮੈਟਿਕਲੀ ਇਦਾਂ ਕਹਿ ਦਿੰਦੇ ਹਾਂ y ਇਕੁਅਲ ਟੂ y1 ਪਲੱਸ y2 ਪਲੱਸ y3 ਅਪ ਟੂ yn ਮਤਲਬ ਜਿੰਨੀਆਂ ਇੰਡੀਵਿਜੂਅਲ ਉਹਨਾਂ ਦੀਆਂ ਡਿਸਪਲੇਸਮੈਂਟਸ ਵੈਲਿਊਸ ਹੋਣਗੀਆਂ ਉਹਨਾਂ ਸਾਰਿਆਂ ਦੀ ਵੈਕਟਰ ਸਮ ਆਏਗੀ ਵੈਕਟਰ ਸਮ ਇਸ ਕਰਕੇ ਕਹਿੰਦੇ ਪਏ ਕਿ ਜੇ ਇੱਕ ਵੇਵ ਦੇ ਕ੍ਰੈਸਟ ਤੇ ਦੂਜੇ ਦਾ ਟ੍ਰਫ ਆਂਦਾ ਹੋਇਆ ਠੀਕ ਹੈ ਜੀ ਤੇ ਇਹਨਾਂ ਦੋਨਾਂ ਨੇ ਇੱਕ ਦੂਜੇ ਦੇ ਇਫੈਕਟ ਨੂੰ ਰਿਡਿਊਸ ਕਰਨਾ ਇਹਦਾ ਮਤਲਬ ਜਿਹੜੀ ਨਵੀਂ ਵੇਵ ਇਹਨਾਂ ਦੋਨਾਂ ਬਣੇਗੀ ਅੱਜ ਇਹਨੂੰ ਡਾਰਕ ਕਰਦਾ ਪਿਆ ਜੇ ਇੱਕ ਆਹ ਵੇਵ ਹੋਵੇ ਤੇ ਦੂਜੀ ਆਹ ਵੇਵ ਹੋਵੇ ਇਹਦਾ ਐਂਪਲੀਟਿਊਡ ਮੰਨ ਲਓ 4 ਮੀਟਰ ਆ ਔਰ ਦੂਜੇ ਦਾ ਐਂਪਲੀਟਿਊਡ ਮੇਰੇ ਕੋਲ 1 ਮੀਟਰ ਆ ਤੇ ਇਹਦਾ ਮਤਲਬ 4 ਮੀਟਰ ਵਾਲੇ ਕ੍ਰੈਸਟ ਦੇ ਵਿੱਚੋਂ 1 ਮੀਟਰ ਵਾਲਾ ਟ੍ਰਫ ਜਿਹੜਾ ਮਾਈਨਸ ਹੋ ਜਾਣਾ ਅਲਟੀਮੇਟ ਜਿਹੜੀ ਨਵੀਂ ਵੇਵ ਬਣੇਗੀ ਹਨਾ ਜਿਹੜੀ ਨਵੀਂ ਵੇਵ ਬਣੇਗੀ ਉਹ ਕੁਝ ਇਸ ਵੇ ਨਾਲ ਆ ਡੋਟਡ ਫਾਰਮ ਚ ਆ ਜਾਏਗੀ ਜਿਹਦਾ ਐਂਪਲੀਟਿਊਡ ਅੱਗੇ ਨਾਲੋਂ ਘਟ ਗਿਆ ਤਾਂ ਅਸੀਂ ਕਹਿੰਦੇ ਜੀ ਡਿਸਟਰਕਟਿਵ ਇੰਟਰਫੇਰੈਂਸ ਆ ਡਿਸਟਰਕਟਿਵ ਸੁਪਰਪੋਜੀਸ਼ਨ ਆ ਤੇ ਜੇ ਇੱਕ ਦੇ ਕ੍ਰੈਸਟ ਦੇ ਉੱਤੇ ਦੂਜੇ ਦਾ ਐਗਜ਼ੈਕਟ ਕ੍ਰੈਸਟ ਆਂਦਾ ਹੋਇਆ ਠੀਕ ਹੈ ਇੱਕ ਦੇ ਕ੍ਰੈਸਟ ਦੇ ਉੱਤੇ ਠੀਕ ਹੈ ਜੀ ਦੂਜੇ ਦਾ ਕ੍ਰੈਸਟ ਆਂਦਾ ਹੋਇਆ ਤੇ ਓਵਰਆਲ ਜਿਹੜੀ ਨਵੀਂ ਵੇਵ ਆ ਉਹਦਾ ਐਂਪਲੀਟਿਊਡ ਅੱਗੇ ਨਾਲੋਂ ਕਹਿੰਦਾ ਜੀ ਮੇਰੇ ਕੋਲ ਵੱਧ ਕੇ ਆ ਜਾਊਗਾ ਇਹਦਾ ਮਤਲਬ ਦੋਨਾਂ ਦੇ ਸੇਮ ਡਾਇਰੈਕਸ਼ਨ 'ਚ ਐਂਪਲੀਟਿਊਡ ਸੀਗੇ ਇਸ ਲਈ ਉਹ ਐਡ ਹੋ ਜਾਣੇ ਆ ਇਸ ਲਈ ਜਦੋਂ ਦੋ ਵੇਵ ਜਾਂ ਦੋ ਤੋਂ ਜ਼ਿਆਦਾ ਵੇਵਸ ਨੇ ਇੱਕ ਦੂਜੇ ਨਾਲ ਓਵਰਲੈਪ ਕਰਨਾ ਵਾ ਤੇ ਉਹਨਾਂ ਦੀ ਓਵਰਲੈਪਿੰਗ ਨਾਲ ਰਿਜ਼ਲਟੈਂਟ ਡਿਸਪਲੇਸਮੈਂਟ ਜਿਹੜੀ ਹੋਏਗੀ ਦੈਟ ਆਲਵੇਸ ਟੂ ਬੀ ਗਿਵਨ ਬਾਏ ਦਾ ਵੈਕਟਰ ਸਮ ਆਫ ਦਾ ਇੰਡੀਵਿਜੁਅਲ ਡਿਸਪਲੇਸਮੈਂਟ ਕਿਆ ਪਹਿਲੋ ਸੁਪਰ ਪੋਜੀਸ਼ਨ ਪ੍ਰਿੰਸੀਪਲ ਕਲੀਅਰ ਆ ਯੈਸ ਸਰ ਯੈਸ ਸਰ ਜੇ ਇੰਨੇ ਪੋਰਸ਼ਨ ਚ ਕਿਸੇ ਨੂੰ ਕੋਈ ਡਾਊਟ ਤੇ ਇੱਕ ਵਾਰੀ ਜ਼ਰੂਰ ਦੱਸੋ ਬੇਟਾ ਪਹਿਲੋਂ ਕਿਆ ਇੰਨਾ ਕਲੀਅਰ ਆ ਜੀ ਯੈਸ ਸਰ
ਚਲੋ ਜੋ ਕਰਦੇ ਪਏ ਇਹਨੂੰ ਅਸੀਂ ਨਾਮ ਦਈਏ ਟੋਪਿਕ ਨੂੰ ਤੇ ਇਹਨੂੰ ਬੁੱਧ ਸੁਪਰ ਪੋਜੀਸ਼ਨ ਪ੍ਰਿੰਸੀਪਲ ਕਹਿੰਦੇ। ਇਸ ਤੋਂ ਬਾਅਦ ਸੁਣੋ ਬੁੱਕ ਦੇ ਚ ਇੱਕ ਟੋਪਿਕ ਮਿਲੇਗਾ ਜਿਹੜਾ ਸਿਲੇਬਸ ਨਹੀਂ ਹੈਗਾ, ਕੋਹੇਰੈਂਟ ਐਂਡ ਇਨਕੋਹੇਰੈਂਟ ਐਡੀਸ਼ਨ ਆਫ ਲਾਈਟ ਵੇਵ। ਡੈਫੀਨੇਸ਼ਨ ਰਿਪੀਟ, ਤੈਨੂੰ ਡੈਫੀਨੇਸ਼ਨ ਦਾ ਬੜਾ ਰਹਿੰਦਾ ਹੋਵੇ ਰਵਿੰਦਰ ਸਿੰਘ। ਡੈਫੀਨੇਸ਼ਨ ਚ ਅਸੀਂ ਕੀ ਬੋਲਿਆ, ਆਪਣੇ ਕੋਲ ਵਰਡ ਬਣਾ ਦੇ, ਵੈਨ ਟੂ ਆਰ ਮੋਰ ਵੇਵਸ ਕਹਿੰਦਾ ਜੀ ਦੇ ਗੈਟ ਓਵਰਲੈਪ ਅਪੋਨ ਵਨ ਅਨਦਰ, ਦੈਨ ਦਾ ਰਿਜ਼ਲਟੈਂਟ ਡਿਸਪਲੇਸਮੈਂਟ ਇਜ਼ ਆਲਵੇਸ ਗਿਵਨ ਬਾਏ ਦਾ ਵੈਕਟਰ ਸਮ ਆਫ ਦਾ ਇੰਡੀਵਿਜੁਅਲ ਡਿਸਪਲੇਸਮੈਂਟ ਆਫ ਦਾ ਵੇਵ। ਜਿਹੜੀ ਜਿਹੜੀ ਦੋਨਾਂ ਵੇਵ ਦੀ ਜਾਂ ਚਾਰ ਵੇਵ ਦੀ ਇੰਡੀਵਿਜੁਅਲ ਡਿਸਪਲੇਸਮੈਂਟ ਆ, ਇਹਦੀ ਵੈਕਟਰ ਸਮ ਕਰਕੇ ਮੇਰੇ ਕੋਲ ਰਿਜ਼ਲਟੈਂਟ ਡਿਸਪਲੇਸਮੈਂਟ ਕਹਿੰਦਾ ਜੀ ਆਏਗੀ ਉਦੋਂ ਜਦੋਂ ਨੰਬਰ ਆਫ ਵੇਵ ਓਵਰਲੈਪ ਕੀਤੀਆਂ। ਕਲੀਅਰ ਆ? ਯੈਸ ਸਰ। ਜੇ ਕੰਸਟਰਕਟਿਵਲੀ ਕੀਤੀਆਂ ਤੇ ਓਵਰਆਲ ਐਂਪਲੀਟਿਊਡ ਵੱਧ ਜਾਣਾ, ਜੇ ਡਿਸਟਰਕਟਿਵਲੀ ਕੀਤੀਆਂ ਤੇ ਅੱਗੇ ਨਾਲੋਂ ਐਂਪਲੀਟਿਊਡ ਘਟ ਜਾਏਗਾ। ਖਤਮ ਗੱਲ ਜੀ, ਇੰਨਾ ਕਲੀਅਰ? ਯੈਸ ਸਰ। ਯੈਸ ਸਰ। ਚਲ ਹੁਣ ਇਸੇ ਦੇ ਬਿਹਾਫ ਦੇ ਉੱਤੇ ਆਪਾਂ ਜਿਹੜਾ ਟੋਪਿਕ ਸ਼ੁਰੂ ਕਰਨ ਲੱਗੇ ਆ, ਹਜੇ ਥਰੈਟੀਕਲੀ ਆ ਪੁੱਤ, ਮੈਥਮੈਟੀਕਲ ਕੁਛ ਨਹੀਂ, ਸਿਰਫ ਸਮਝੀ ਚੱਲੀਓ। ਅਗਲੀ ਟਰਮ ਆਪਣੇ ਕੋਲ ਜਿਹੜੀ ਆ ਜਾਣੀ ਆ ਉਹਨੂੰ ਅਸੀਂ ਨਾਮ ਦਈਏ, ਠੀਕ ਹੈ? ਤੇ ਟੋਪਿਕ ਬਣਦਾ ਆਪਣੇ ਕੋਲ ਕੋਹੇਰੈਂਟ ਸੋਰਸਿਸ। ਕਹਿੰਦਾ ਜੀ ਵਟ ਆਰ ਕੋਹੇਰੈਂਟ ਸੋਰਸਿਸ ਐਂਡ ਵਟ ਆਰ ਦਾ ਕੰਡੀਸ਼ਨ ਫਾਰ ਏ ਲਾਈਟ ਟੂ ਬਿਕਮ ਕੋਹੇਰੈਂਟ ਸੋਰਸਿਸ, ਠੀਕ ਹੈ? ਤੇ ਅਸੀਂ ਉਹਦੇ ਚ ਕੰਡੀਸ਼ਨ ਇਹ ਦਿੰਦੇ, ਕੋਹੇਰੈਂਟ ਸੋਰਸਿਸ ਕਿਹਨੂੰ ਕਹੀਏ? ਕੋਹੇਰੈਂਟ ਵਰਡ ਦਾ ਮਤਲਬ ਆਪਣੇ ਆਪ ਚ ਕੋਆਪਰੇਟਿਵ, ਯਾਨੀ ਜਿਹੜੇ ਕੋਆਪਰੇਟਿਵ ਸੋਰਸਿਸ ਆਫ ਲਾਈਟ। ਕਹਿੰਦਾ ਜੀ ਕੀ ਮਤਲਬ ਹੋਇਆ? ਅਸੀਂ ਕਹਿੰਦੇ ਕਿ ਜਦੋਂ ਲਾਈਟ ਦੀ ਇੰਟਰਫੇਰੈਂਸ ਨੂੰ ਸਟੱਡੀ ਕਰਨਾ ਨਾ, ਜਦੋਂ ਅਸੀਂ ਲਾਈਟ ਦੀ ਇੰਟਰਫੇਰੈਂਸ ਨੂੰ ਸਟੱਡੀ ਕਰਨਾ ਕਿ ਵੀ ਲਾਈਟ ਵੇਵ ਇੰਟਰਫੇਅਰ ਕਰਦੀਆਂ, ਉਹ ਕਹਿੰਦਾ ਉਹ ਚ ਇੱਕ ਚੀਜ਼ ਜ਼ਰੂਰ ਧਿਆਨ ਚ ਰੱਖਾਂਗੇ ਕਿ ਜਿਹੜੇ ਲਾਈਟ ਦੇ ਸੋਰਸਿਸ ਤੋਂ ਉਹ ਲਾਈਟ ਵੇਵ ਆ ਰਹੀਆਂ ਵਾ, ਉਹ ਲਾਈਟ ਸੋਰਸਿਸ ਜਿਹੜੇ ਨੇ ਹਨਾ, ਜਿੱਥੋਂ ਲਾਈਟ ਵੇਵ ਆ ਰਹੀਆਂ ਉਹਨਾਂ ਸੋਰਸਿਸ ਤੋਂ ਨਿਕਲਣ ਵਾਲੀਆਂ ਵੇਵ ਜਿਹੜੀਆਂ ਨੇ ਉਹਦੀ ਫ੍ਰੀਕੁਐਂਸੀ ਆਪਸ ਦੇ ਵਿੱਚ ਸੇਮ ਹੋਣੀ ਚਾਹੀਦੀ ਹੈ। ਯਾਨੀ ਟੂ ਲਾਈਟ ਸੋਰਸਿਸ ਆਰ ਸੈਡ ਟੂ ਬੀ ਕੋਹੇਰੈਂਟ ਇਨ ਨੇਚਰ ਇਫ ਦੇ ਆਰ ਅਮਿਟਿੰਗ ਦਾ ਲਾਈਟ ਵੇਵਸ ਵਿੱਚ ਸ਼ੁੱਡ ਬੀ ਆਫ ਸੇਮ ਫ੍ਰੀਕੁਐਂਸੀ, ਵਿੱਚ ਸ਼ੁੱਡ ਬੀ ਆਫ ਸੇਮ ਵੇਵ ਲੈਂਥ, ਐਂਡ ਆਲਸੋ ਦੀਜ ਵੇਵ ਹੈਵ ਨੋ ਫੇਜ ਡਿਫਰੈਂਸ, ਔਰ ਇਫ ਸਮ ਫੇਜ ਡਿਫਰੈਂਸ ਇਜ਼ ਟੂ ਬੀ ਦੇਅਰ ਦੈਨ ਫੇਜ ਡਿਫਰੈਂਸ ਰਿਮੇਨ ਟੂ ਬੀ ਕੋਨਸਟੈਂਟ। ਜੋ ਮੈਂ ਬੋਲਿਆ ਇਹਦਾ ਮਤਲਬ ਕੱਢਾ ਤੇ ਕਹੂੰਗਾ ਕਿ ਜੇ ਦੋ ਲਾਈਟ ਦੇ ਸੋਰਸਿਸ ਇੰਟਰਫੇਰੈਂਸ ਕਰਦੇ ਆਪਸ ਚ ਹਨਾ, ਉਹਨਾਂ ਦੀ ਲਾਈਟ ਵੇਵ ਇੰਟਰਫੇਰੈਂਸ ਦਿਖਾਉਂਦੀਆਂ ਨੇ, ਤੇ ਉਹਦੇ ਲਈ ਕੰਡੀਸ਼ਨ ਇਹ ਹੋਣੀ ਚਾਹੀਦੀ ਆ ਕਿ ਤੁਹਾਡੇ ਲਾਈਟ ਸੋਰਸਿਸ ਜਿਹੜੇ ਨੇ ਉਹਨਾਂ ਤੋਂ ਨਿਕਲਣ ਵਾਲੀਆਂ ਲਾਈਟ ਵੇਵ ਜਿਹੜੀਆਂ ਨੇ ਦੇ ਸ਼ੁੱਡ ਬੀ ਆਫ ਸੇਮ ਫ੍ਰੀਕੁਐਂਸੀ, ਉਹਨਾਂ ਲਾਈਟ ਸੋਰਸਿਸ ਦੀ ਫ੍ਰੀਕੁਐਂਸੀ, ਉਹਨਾਂ ਲਾਈਟ ਸੋਰਸਿਸ ਦੀ ਵੇਵ ਲੈਂਥ, ਉਹਨਾਂ ਲਾਈਟ ਸੋਰਸਿਸ ਤੋਂ ਟਰੈਵਲ ਕਰਨ ਵਾਲੀ ਲਾਈਟ ਦੀ ਸਪੀਡ, ਠੀਕ ਹੈ ਜੀ, ਇਹ ਸਾਰਾ ਕੁਛ ਸੇਮ ਹੋਣਾ ਚਾਹੀਦਾ, ਉਹ ਇੱਕ ਦੂਜੇ ਨਾਲ ਕੋਆਪਰੇਟ ਕਰਨੀਆਂ ਚਾਹੀਦੀਆਂ। ਫਿਰ ਅੱਗੇ ਇੱਕ ਕੰਡੀਸ਼ਨ ਹੋਰ ਹੁੰਦੀ ਆ ਕਿ ਦੋਨਾਂ ਲਾਈਟ ਸੋਰਸਿਸ ਤੋਂ ਨਿਕਲਣ ਵਾਲੀਆਂ ਲਾਈਟ ਵੇਵ ਦੇ ਵਿੱਚ ਜਿਹੜਾ ਫੇਜ਼ ਡਿਫਰੈਂਸ ਹੋਏਗਾ, ਜਾਂ ਤਾਂ ਫੇਜ਼ ਡਿਫਰੈਂਸ ਹੋਏਗਾ ਹੀ ਨਹੀਂ, ਤੇ ਜੇ ਉਹਨਾਂ ਲਾਈਟ ਸੋਰਸਿਸ ਦੇ ਵਿੱਚ ਦਾ ਫੇਜ਼ ਡਿਫਰੈਂਸ ਹੈਗਾ ਵਾ, ਤੇ ਦੈਟ ਆਲਵੇਜ਼ ਰਿਮੇਨ ਟੂ ਬੀ ਕੋਨਸਟੈਂਟ, ਜਦੋਂ ਤੱਕ ਉਹ ਵੇਵ ਇੰਟਰਫੇਅਰ ਨਹੀਂ ਕਰ ਜਾਂਦੀਆਂ ਉਹਨਾਂ ਵਿਚਲਾ ਫੇਸ ਡਿਫਰੈਂਸ ਜਿਹੜਾ ਵਾ ਉਹ ਚੇਂਜ ਨਹੀਂ ਹੋਏਗਾ। ਮੈਂ ਫੇਸ ਡਿਫਰੈਂਸ ਨੂੰ ਐਕਸਪਲੇਨ ਕਰਨ ਲਈ ਐਗਜ਼ਾਮਪਲ ਇੱਦਾਂ ਦੇ ਰਿਹਾ ਕਿ ਜੇ ਆਹ ਲਾਈਟ ਸੋਰਸਿਸ ਜਿਹੜਾ ਵੇਵ ਜਿਹਾ ਬਣਾਉਂਦਾ ਪਿਆ ਇਹ ਸਾਈਨ ਵੇਵ ਹੋਵੇ, ਜਿਹੜੀ ਦੂਜੇ ਲਾਈਟ ਸੋਰਸਿਸ ਤੋਂ ਵੇਵ ਆਈ ਉਹ ਵੀ ਮੰਨ ਲਓ ਸਾਈਨ ਵੇਵ ਹੋਵੇ, ਮੈਂ ਇਹਨੂੰ ਮੈਥਮੈਟਿਕਲੀ ਇੱਦਾਂ ਲਿਖਾਂਗਾ ਵਾਈ ਵਨ ਈਕੁਅਲ ਟੂ ਏ ਸਾਈਨ ਓਮੇਗਾ ਟੀ। ਮਤਲਬ ਇਹਨੇ ਜਿਹੜੀ ਲਾਈਟ ਵੇਵ ਪ੍ਰੋਡਿਊਸ ਕੀਤੀਆਂ ਪਹਿਲੇ ਲਾਈਟ ਸੋਰਸਿਸ ਨੇ ਉਹਨਾਂ ਵੇਵ ਦਾ ਐਂਪਲੀਟਿਊਡ ਏ ਆ, ਉਹਨਾਂ ਵੇਵ ਦੀ ਮੈਕਸੀਮਮ ਡਿਸਪਲੇਸਮੈਂਟ ਏ ਆ। ਓਮੇਗਾ ਕਿਹਾ ਜਾਂਦਾ ਐਂਗੂਲਰ ਫ੍ਰੀਕੁਐਂਸੀ ਨੂੰ, ਯਾਨੀ ਇੱਥੇ ਓਮੇਗਾ ਲਿਖਾਂ ਤੇ ਓਮੇਗਾ ਅਸੀਂ 2π ਬਾਈ ਟਾਈਮ ਪੀਰੀਅਡ ਨੂੰ ਪੜ੍ਹਦੇ ਹਾਂ ਜਾਂ 2π ਇੰਟੂ ਨਿਊ ਨੂੰ ਪੜ੍ਹਦੇ ਹਾਂ। ਇੰਨੀ ਗੱਲ ਕਲੀਅਰ ਆ? ਯੈਸ ਸਰ। ਇਹਦਾ ਮਤਲਬ ਜਿਹੜੇ ਲਾਈਟ ਸੋਰਸਿਸ ਤੋਂ ਇਹ ਵੇਵ ਨਿਕਲ ਕੇ ਆ ਰਹੀਆਂ ਉਹ ਇੱਕ ਫਿਕਸਡ ਫ੍ਰੀਕੁਐਂਸੀ ਦੀਆਂ ਵੇਵ ਬਣਾਉਂਦਾ। ਮੰਨ ਲਓ ਇੱਥੋਂ ਲੈ ਕੇ ਇੱਥੇ ਤੱਕ ਜਿੱਥੇ ਤੱਕ ਦੋ ਵੇਵ ਬਣੀਆਂ ਹਨਾ, ਇਹਨੂੰ ਇੱਕ ਸੈਕਿੰਡ ਲੱਗਿਆ ਹੋਵੇ। ਇਹਦਾ ਮਤਲਬ ਜਿਹੜੇ ਲਾਈਟ ਦੇ ਸੋਰਸਿਸ ਤੋਂ ਇਹ ਵੇਵ ਨਿਕਲਦੀਆਂ ਉਹ ਇੱਕ ਸੈਕਿੰਡ 'ਚ ਦੋ ਵੇਵ ਛੱਡਦਾ, ਜਦਕਿ ਦੂਜਾ ਲਾਈਟ ਦਾ ਸੋਰਸ ਜਿਹੜਾ ਵਾ ਉਹਦਾ ਐਂਪਲੀਟਿਊਡ ਬੀ ਆ, ਠੀਕ ਹੈ, ਤੇ ਉਹ ਇੱਕ ਸੈਕਿੰਡ ਦੇ ਅੰਦਰ ਡੇਢ ਵੇਵ ਛੱਡਦਾ। ਇਹਦਾ ਮਤਲਬ ਇਹਨਾਂ ਦੋਨਾਂ ਦੇ ਅੰਦਰ ਜੇ ਮੈਂ ਕੋਹੇਰੈਂਸ ਕਰਾਉਣੀ ਆ ਤੇ ਕੋਹੇਰੈਂਸ ਵਾਸਤੇ ਪਹਿਲੀ ਕੰਡੀਸ਼ਨ ਆ ਇਹ ਦੋ ਡਿਫਰੈਂਟ ਫ੍ਰੀਕੁਐਂਸੀ ਦੇ ਸੋਰਸ ਨਹੀਂ ਹੋ ਸਕਦੇ, ਇਹਨਾਂ ਦੋਨਾਂ ਲਾਈਟ ਸੋਰਸਿਸ ਦੀ ਫ੍ਰੀਕੁਐਂਸੀ ਜਿਹੜੀ ਆ ਦੈਟ ਰਿਮੇਨ ਟੂ ਬੀ ਸੇਮ। ਇੰਨੀ ਗੱਲ ਸਮੇਂ ਲੱਗੀ?
yes sir इंटरफेरेंस पॉसिबल है इंटरफेरेंस पॉसिबल नहीं या सुपर पोजिशन नहीं ये होगी पर जे मैनु एज सच लाइट सोर्सिस तो होने वाली इंटरफेरेंस ऑब्जर्व करनी है ओदे वास्ते जिहड़े लाइट सोर्सिस ने दे शुड बी कोहेरेंट इन नेचर इहदा मतलब उन्हां सोर्सिस तो निकलण वालियां जिहड़ियां वेव्स ने उन्हां दी फ्रीक्वेंसी सेम होएगी उन्हां च फ्रीक्वेंसी दा डिफरेंस नहीं होएगा हाँ एम्पलीट्यूड सेम ते अनसेम यानी अनईक्वल दोनों पॉसिबल इसलिए जे मैं दूजी इक्वेशन दूजे लई लिखनी होवे ओदे लई इक्वेशन मेरे कोल एज सच इदां आएगी ਇਹ ਸਾਈਨ ਦੀ ਇਕੁਏਸ਼ਨ ਵੀ ਹੋ ਸਕਦੀ ਆ ਠੀਕ ਹੈ ਤੇ ਇਹ ਮੇਰੇ ਕੋਲ ਐਸ ਐਚ ਜੇ ਗ੍ਰਾਫ ਕੁਛ ਇਸ ਬਿਨਾਂ ਬਣਾ ਦਾ ਕੋਸਾਈਨ ਗ੍ਰਾਫ ਬਣਾ ਦਾ ਤੇ ਆਹ ਸਾਈਨ ਦੀ ਥਾਂ ਤੇ ਕੋਸ ਦੀ ਇਕੁਏਸ਼ਨ ਹੋ ਸਕਦੀ ਆ ਠੀਕ ਹੈ ਸਾਈਨ ਔਰ ਕੋਸ ਦੋਨਾਂ ਦੀ ਹੋ ਸਕਦੀ ਆ ਹੁਣ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਜੇ ਮੈਂ ਫੇਜ਼ ਡਿਫਰੈਂਸ ਲੈਣਾ ਇਹਦਾ ਫੇਜ਼ ਐਂਗਲ ਓਮੇਗਾ ਟੀ ਆ ਇਹਦਾ ਵੀ ਫੇਜ਼ ਐਂਗਲ ਓਮੇਗਾ ਟੀ ਆ ਕਹਿੰਦਾ ਨਾ ਇਹਦਾ ਫੇਜ਼ ਐਂਗਲ ਓਮੇਗਾ ਟੀ ਆ ਇਹਦਾ ਫੇਜ਼ ਐਂਗਲ ਓਮੇਗਾ ਟੀ ਪਲੱਸ 90 ਆ ਕਿਉਂ ਜੇ ਮੈਂ ਇਹਨਾਂ ਦੇ ਐਂਗਲ ਕੰਪੇਅਰ ਕਰਾਣੇ ਆ ਤੇ ਪਹਿਲੋਂ ਇਹ ਦੋਨੋਂ ਜਿਹੜੇ ਟ੍ਰਿਗਨੋਮੈਟ੍ਰਿਕ ਫੰਕਸ਼ਨ ਹੈ ਸੇਮ ਹੋਣੇ ਚਾਹੀਦੇ ਆ ਇਹਦਾ ਮਤਲਬ ਕੋਸ ਨੂੰ ਸਾਈਨ ਜਾਂ ਸਾਈਨ ਨੂੰ ਕੋਸ ਚ ਬਦਲਾਂਗੇ ਤੇ ਆਪਾਂ ਨੂੰ ਆਹ ਪ੍ਰੋਪਰਟੀ ਪਤਾ ਸਾਈਨ 90 ਪਲੱਸ ਥੀਟਾ ਜਿਹੜਾ ਵਾ ਉਹ ਕੋਸ ਥੀਟਾ ਹੋਏਗਾ ਯੈਸ ਸਰ ਯੈਸ ਇਹਦਾ ਮਤਲਬ ਜੇ ਮੈਂ y2 ਨੂੰ ਲਿਖਾਂ ਤੇ y2 ਦੀ ਇਕੁਏਸ਼ਨ ਸਾਈਨ ਕੋਸ ਨੂੰ ਹਟਾ ਕੇ ਤੁਸੀਂ ਐਸ ਐਚ ਓਮੇਗਾ ਟੀ ਪਲੱਸ 90 ਲਿਖੋਗੇ इंटरफेयर कर दिया फेज डिफरेंस 90 तो 90 बनी है 89 चेंज नहीं हो सकता या तो इन्हों के फेज डिफरेंस होगा ही नहीं जे फेज डिफरेंस है थ्रू आउट द मोशन थ्रू आउट द इंटरफेरेंस वो फेज डिफरेंस की वैल्यू चेंज नहीं होएगी इसलिए आप डेफिनेशन दे वर्ड देते लाइट कोहेरेंट सोर्सेज की होंगे ने टू लाइट सोर्सेज आर सेड टू बी कोहेरेंट इन नेचर इफ द टू लाइट सोर्सेज दे शुड अमिट कंटिन्यूस वेव ठीक है ये नहीं कि एक एक वेव बस एक बार प्रोड्यूस की खत्म होगी यानी दे शुड अमिट कंटिन्यूसली वेव ठीक है एंड दोज वेव शुड बी ऑफ सेम इन फ्रीक्वेंसी सेम इन वेवलेंथ ठीक है एंड ऑल्सो ट्रेवल विद द सेम स्पीड ठीक है एंड ऑल्सो दे हैव कहना जी जीरो फेज डिफरेंस और इफ दे हैव सम फेज डिफरेंस दैट फेज डिफरेंस ऑलवेज रिमेन टू बी कॉन्स्टेंट जे ये कंडीशन कोई दो लाइट दे सोर्सिज जस्टिफाई करोगे तो दैन दोज लाइट सोर्सिज आर कॉल्ड एज द कोहेरेंट सोर्सिज क्या इन्नी गल क्लियर यस सर चल हुण अगे उन्हें कहा कि भी तुहाडे कोल दो इंडिपेंडेंट लाइट सोर्सेज जिहड़े ने कैन दे बी कोहेरेंट इन नेचर मतलब मेरे को दो इंडिपेंडेंट सोर्सेज का मतलब हो गया मैं दो डिफरेंट टॉर्च फड़ियां है ना दो टॉर्च लाइट नूं मैं लैके सामने दीवार ते मारदा पिया ते मैं कहां जी सामने दीवार ते पैटर्न नहीं दिखदा पिया कहिंदा भी क्यों ओह कहिंदा दो इंडिपेंडेंट लाइट दे सोर्सेज जिहड़े ने ਉਹ ਕੋਹੇਰੈਂਟ ਨੇਚਰ ਦੇ ਨਹੀਂ ਹੋ ਸਕਦੇ ਕਾਰਨ ਜਦੋਂ ਇਹ ਲਾਈਟ ਸੋਰਸਿਸ ਤੋਂ ਲਾਈਟ ਅਮਿਟ ਹੋਈ ਤੇ ਲਾਈਟ ਆ ਮਿਲੀਅਨ ਆਫ ਐਟਮਸ ਨੇ ਐਬਜ਼ੌਰਬ ਕਰਨੀ ਆ ਤੁਹਾਡੇ ਇਤੋਂ ਲਾਈਟ ਜਿਹੜੀ ਸਕਰੀਨ ਤੱਕ ਜਾਣ ਤੋਂ ਪਹਿਲਾਂ ਰਸਤੇ 'ਚ ਜਿਹੜੇ ਐਟਮਸ ਨੇ ਜਦੋਂ ਉਹਨਾਂ ਐਟਮਸ ਨੇ ਲਾਈਟ એનર્ਜੀ ਐਬਜ਼ੌਰਬ ਕੀਤੀ ਤੇ ਸਾਨੂੰ ਆ ਪ੍ਰੋਪਰਟੀ ਪਤਾ ਕਿ ਜਦੋਂ ਕੋਈ ਐਟਮ એનર્ਜੀ ਐਬਜ਼ੌਰਬ ਕਰਦਾ ਉਹਦਾ ਇਲੈਕਟ੍ਰੋਨ ਗਰਾਊਂਡ ਸਟੇਟ ਤੋਂ ਐਕਸਾਈਟਿਡ ਸਟੇਟ 'ਚ ਜਾਂਦਾ ਠੀਕ ਹੈ ਹੁਣ ਹੋ ਸਕਦਾ ਕਿ ਜਿਹੜੇ ਐਟਮਸ ਨੇ એનર્ਜੀ ਐਬਜ਼ੌਰਬ ਕੀਤੀ ਉਹਨਾਂ ਚ ਕੋਈ ਐਟਮ ਇਦਾਂ ਦਾ ਹੋਵੇ ਠੀਕ ਹੈ ਜਿਹੜਾ ਐਸ ਚ ਗਰਾਊਂਡ ਸਟੇਟ ਚ ਨਾ ਹੋ ਕੇ ਆਪਣੀ ਕਿਸੇ ਐਕਸਾਈਟਡ ਸਟੇਟ ਚ ਹੋਵੇ ਤੇ ਜਦੋਂ ਇਹਨੇ એનર્ਜੀ ਐਬਜ਼ੌਰਬ ਕੀਤੀ ਇਹਨੇ ਐਕਸਾਈਟਡ ਤੋਂ ਜਦੋਂ ਵਾਪਸ ਆਣਾ ਜਾਂ ਕੋਈ ਐਟਮ ਦੇ ਅੰਦਰ ਜਿਹੜਾ ਇਲੈਕਟ੍ਰੋਨ ਆ ਉਹ ਇਨਰ એનર્ਜੀ ਲੈਵਲ ਚ ਹੋਵੇ ਤੇ ਜਦੋਂ ਇਹਨੇ ਇਲੈਕਟ੍ਰੋਨ ਨੇ એનર્ਜੀ ਐਬਜ਼ੌਰਬ ਕਰਕੇ ਵਾਪਸ ਕਹਿੰਦਾ ਜੀ ਗਰਾਊਂਡ ਸਟੇਟ ਚ ਆਣਾ ਤੇ ਇਹ ਸਾਰੇ ਦੇ ਸਾਰੇ ਐਟਮ ਜਦੋਂ એનર્ਜੀ ਰੀ ਰੇਡੀਏਟ ਕਰੂਗੇ ਦੁਬਾਰਾ ਤੋਂ ਛੱਡੂਗੇ ਜ਼ਰੂਰੀ ਨਹੀਂ ਉਹ ਸਾਰੇ ਦੇ ਸਾਰੇ ਐਟਮ ਜਿਹੜੇ ਲਾਈਟ એનર્ਜੀ ਰੇਡੀਏਸ਼ਨ ਦੀ ਫਾਰਮ ਚ ਛੱਡੂਗੇ ਦੇ ਆਲ ਹੈਵ ਦਾ ਸੇਮ ਫ੍ਰੀਕਵੈਂਸੀ ਇਹਦਾ ਮਤਲਬ ਇਹ ਹੋ ਗਿਆ ਇੰਡੀਪੈਂਡੈਂਟ ਲਾਈਟ ਸੋਰਸਿਸ ਜਿਹੜੇ ਨੇ ਠੀਕ ਹੈ ਜੀ ਜਦੋਂ ਉਹਦੀ એનર્ਜੀ ਐਸ ਸੱਚ ਡਿਫਰੈਂਟ ਐਟਮ ਐਬਜ਼ੌਰਬ ਕਰਕੇ ਉਹ ਰੀ ਅਮਿਟ ਕਰਦੇ ਆ ਤੇ ਜ਼ਰੂਰੀ ਨਹੀਂ ਉਸ ਵੇਲੇ ਉਹਨਾਂ ਦੀ ਜਿਹੜੀ એનર્ਜੀ ਹੋਏਗੀ ਹਨਾ ਉਹ ਮੇਰੇ ਕੋਲ ਐਸ ਸੱਚ ਕਹਿੰਦਾ ਜੀ ਸੇਮ ਫ੍ਰੀਕਵੈਂਸੀ ਦੀ ਡਿਵੈਲਪ ਹੋਵੇ
ਇਸੇ ਦੀ ਕੰਡੀਸ਼ਨ ਦਿੰਨੇ ਟੂ ਇੰਡੀਪੈਂਡੈਂਟ ਲਾਈਟ ਸੋਰਸਿਸ ਦੇ ਨੈਵਰ ਬਿਕਮ ਕੋਹੇਰੈਂਟ ਇਨ ਨੇਚਰ ਹਾਂ ਪਰ ਇੱਕ ਕੰਡੀਸ਼ਨ ਹੋ ਸਕਦੀ ਦੋ ਇੰਡੀਪੈਂਡੈਂਟ ਲੇਜ਼ਰ ਬੀਮ ਹੋਣ ਲੇਜ਼ਰ ਬੀਮ ਲਈ ਪ੍ਰੋਪਰਟੀ ਹੁੰਦੀ ਆ ਕਿ ਲੇਜ਼ਰ ਲਾਈਟ ਮੋਨੋਕਰਮੈਟਿਕ ਹੁੰਦੀ ਆ ਮੋਨੋਕਰਮੈਟਿਕ ਦਾ ਮਤਲਬ ਆ ਉਹ ਸਿੰਗਲ ਵੇਵ ਲੈਂਥ ਦੀ ਲਾਈਟ ਆ ਜੇ ਮੇਰੇ ਹੱਥ ਚ ਦੋਨਾਂ ਦੇ ਵਿੱਚ ਦੋ ਰੈੱਡ ਲਾਈਟ ਦੀ ਲੇਜ਼ਰ ਫੜੀਆਂ ਹੋਈਆਂ ਤੇ ਇਹਨਾਂ ਦੋਨਾਂ ਲਾਈਟ ਦੇ ਅੰਦਰੋਂ ਲਾਈਟ ਜਿਹੜੀ ਆ ਉਹ ਸਿਰਫ ਰੈੱਡ ਕਲਰ ਦੀ ਵੇਵ ਲੈਂਥ ਵਾਲੀਆਂ ਰੇਡੀਏਸ਼ਨ ਹੀ ਛੱਡੇਗੀ ਉਹਨੇ ਦੂਜੇ ਕਿਸੇ ਕਲਰ ਦੀ ਰੇਡੀਏਸ਼ਨ ਨਹੀਂ ਛੱਡਣੀ ਜਦਕਿ ਜੇ ਵਾਈਟ ਲਾਈਟ ਦਾ ਸੋਰਸ ਆ ਜਿਹਨੂੰ ਪੋਲੀਕਰਮੈਟਿਕ ਕਹਿੰਦੇ ਹੋ ਉਹਨੇ ਜਦੋਂ ਲਾਈਟ ਐਮਿਟ ਕੀਤੀ ਉਹ ਵਾਈਟ ਲਾਈਟ ਛੱਡੀ ਆ ਵਾਈਟ ਲਾਈਟ ਨੂੰ ਐਬਜ਼ੌਰਬ ਕਰਕੇ ਕੋਈ ਐਟਮ ਜਿਹੜਾ ਵਾ ਉਹ ਮੁੜ ਕੇ ਰੈੱਡ ਲਾਈਟ ਦੀ ਵੇਵ ਲੈਂਥ ਐਮਿਟ ਕਰੇ ਕੋਈ ਯੈਲੋ ਲਾਈਟ ਦੀ ਵੇਵ ਲੈਂਥ ਐਮਿਟ ਕਰੇ ਇਸ ਲਈ ਉਹਨਾਂ ਦੀ ਫ੍ਰੀਕੁਐਂਸੀ ਉਹਨਾਂ ਦੀ ਵੇਵ ਲੈਂਥ ਡਿਫਰ ਕਰ ਸਕਦੀ ਪਰ ਜੇ ਦੋ ਇੰਡੀਪੈਂਡੈਂਟ ਲੇਜ਼ਰ ਲਾਈਟ ਹੋਣਗੀਆਂ ਵਿੱਚ ਅਮਿਟ ਦਾ ਮੋਨੋਕਰਮੈਟਿਕ ਲਾਈਟ ਵੇਵ ਤੇ ਦੈਨ ਦੇ ਕਹਿਣ ਕਹਿੰਦਾ ਜੀ ਫਾਰਮ ਦਾ ਕੋਹੇਰੈਂਟ ਸੋਰਸਿਸ ਕਿ ਇੰਨੀ ਗੱਲ ਸਮਝ ਲੱਗੀ ਜੀ ਹੁਣ ਉਹ ਕਹਿੰਦਾ ਫਿਰ ਜੇ ਐਸ ਸੱਚ ਮੇਰੇ ਕੋਲ ਆਪਾਂ ਕੋਈ ਲਾਈਟ ਸੋਰਸਿਸ ਨੂੰ ਕੋਹੇਰੈਂਟ ਨੇਚਰ ਦਾ ਬਣਾਉਣਾ ਕੋਈ ਉਹਦੇ ਐਗਜ਼ਾਮਪਲ ਤੇ ਉਹਦੇ ਚ ਇੱਕ ਐਗਜ਼ਾਮਪਲ ਆਉਂਦੀ ਆ ਕਿ ਮੇਰੇ ਕੋਲ ਇੱਕ ਟੋਰਚ ਲਾਈਟ ਹੋਏਗੀ ਠੀਕ ਹੈ ਆਹ ਮੇਰੇ ਕੋਲ ਇੱਕ ਮੰਨ ਲਓ ਕਾਰਡਬੋਰਡ ਹੋ ਗਿਆ ਮੈਂ ਇਸ ਕਾਰਡਬੋਰਡ ਦੇ ਅੰਦਰ ਦੋ ਨੀਅਰ ਬਾਏ ਹੋਲ ਕੱਢ ਦਾਂਗਾ ਤੇ ਇਹਨਾਂ ਹੋਲ ਤੋਂ ਜਦੋਂ ਆਹ ਲਾਈਟ ਟਰੈਵਲ ਕੀਤੀ ਤੇ ਇੱਥੋਂ ਟਰੈਵਲ ਕੀਤੀ ਠੀਕ ਹੈ ਐਸ ਦਾ ਲਾਈਟ ਕਮਿੰਗ ਫਰੋਮ ਦਾ ਸੇਮ ਪੇਰੈਂਟ ਸੋਰਸ ਇੱਕੋ ਸੋਰਸ ਤੋਂ ਆ ਰਹੀ ਇਸ ਲਈ ਇੱਥੋਂ ਨਿਕਲਣ ਵਾਲੀਆਂ ਜਿਹੜੀਆਂ ਵੇਵਸ ਹੋਣਗੀਆਂ ਜਿਹੜੀਆਂ ਆਹ ਦੋਨਾਂ ਥਾਵਾਂ ਤੋਂ ਵੇਵਸ ਬਣੀਆਂ ਹਨਾ ਉਹਨਾਂ ਵੇਵਸ ਦੇ ਅੰਦਰ ਅਸੀਂ ਕਹਿੰਦੇ ਕਿ ਐਸ ਦੀਜ ਵੇਵ ਆਰ ਜਨਰੇਟਿਡ ਫਰੋਮ ਦਾ ਸੇਮ ਪੇਰੈਂਟ ਸੋਰਸ ਇਸ ਲਈ ਇਹ ਲਾਈਟ ਵੇਵ ਜਿਹੜੀਆਂ ਨੇ ਇਹ ਆਪਸ ਚ ਕੋਹੇਰੈਂਟ ਹੋ ਸਕਦੀਆਂ ਇਹਦਾ ਮਤਲਬ ਆਹ ਦੋ ਜਿਹੜੇ ਛੇਕ ਬਣੇ ਜਿਹਨੂੰ ਅਸੀਂ ਦੋ ਸਲਿਟ ਕਵਾਂਗੇ ਡਬਲ ਸਲਿਟ ਕਵਾਂਗੇ ਇਹ ਡਬਲ ਸਲਿਟ ਮੇਰੀਆਂ ਜਿਹੜੀਆਂ ਨੇ ਇਹਨਾਂ ਤੋਂ ਐਸ ਸੱਚ ਅਸੀਂ ਮੰਨਦੇ ਕਿ ਜਿਹੜੀਆਂ ਲਾਈਟ ਵੇਵ ਨਿਕਲਦੀਆਂ ਪਈਆਂ ਉਹਨਾਂ ਦੀ ਫ੍ਰੀਕੁਐਂਸੀ ਆਪਸ ਚ ਸੇਮ ਆ ਵੇਵ ਲੈਂਥ ਆਪਸ ਚ ਸੇਮ ਆ ਠੀਕ ਹੈ ਇਸ ਲਈ ਇਹ ਦੋ ਸੋਰਸਿਸ ਜਿਹੜੇ ਨੇ ਨਵੇਂ ਬਣ ਗਏ ਓਰਿਜਿਨਲ ਇੱਕੋ ਸੋਰਸ ਹੈਗਾ ਇਹਦੇ ਤੋਂ ਜਿਹੜੇ ਆਹ ਦੋ ਨਵੇਂ ਸੋਰਸ ਬਣੇ ਇਹ ਨਵੇਂ ਸੋਰਸਿਸ ਆਪਸ ਚ ਇੱਕ ਦੂਜੇ ਨਾਲ ਕੋਹੇਰੈਂਟ ਨੇਚਰ ਦੇ ਹੋ ਸਕਦੇ ਆ ਗੱਲ ਸਮਝ ਲੱਗੀ ਇੱਦਾਂ ਹੀ ਅਸੀਂ ਜੇ ਇਹ ਲੈ ਲਈਏ ਮੈਂ ਐਸ ਸੱਚ ਇੱਕ ਮਿਰਰ ਤੇ ਲਾਈਟ ਮਾਰਾਂ ਠੀਕ ਹੈ ਜੀ ਤੇ ਮੇਰੇ ਹੱਥ ਤੋਂ ਜਿਹੜਾ ਲਾਈਟ ਸੋਰਸ ਆ ਤੇ ਜਿਹੜੇ ਇੱਥੇ ਮੈਂ ਮਿਰਰ ਤੇ ਲਾਈਟ ਮਾਰਦਾ ਪਿਆ ਤੇ ਮਿਰਰ ਦੇ ਵਿੱਚੋਂ ਜਿਹੜਾ ਲਾਈਟ ਦੀ ਇਮੇਜ ਵਰਚੁਅਲ ਇਮੇਜ ਬਣੀ ਉਹ ਵਰਚੁਅਲ ਇਮੇਜ ਆਪਣੇ ਆਪ ਚ ਜਿਹੜਾ ਇੱਕ ਸੋਰਸ ਬਣ ਗਿਆ ਲਾਈਟ ਦਾ ਠੀਕ ਹੈ ਜੀ ਉੱਥੋਂ ਨਿਕਲਣ ਵਾਲੀ ਲਾਈਟ ਰੇਸ ਤੇ ਮੇਰੇ ਕੋਲ ਜਿਹੜਾ ਓਰਿਜਿਨਲ ਲਾਈਟ ਦਾ ਸੋਰਸ ਆ ਯਾਨੀ ਇੱਕ ਲਾਈਟ ਸੋਰਸ ਤੇ ਇੱਕ ਉਹਦੀ ਵਰਚੁਅਲ ਇਮੇਜ ਇਹ ਵੀ ਆਪਸ ਚ ਜਿਹੜਾ ਮੇਰੇ ਕੋਲ ਬਣੇਗਾ ਕੰਬੀਨੇਸ਼ਨ ਠੀਕ ਹੈ ਇਹ ਵੀ ਮੇਰੇ ਕੋਲ ਐਸ ਸੱਚ ਕੋਹੇਰੈਂਟ ਹੋ ਸਕਦਾ ਇਹਦਾ ਮਤਲਬ ਲਾਈਟ ਦੇ ਕੋਹੇਰੈਂਟ ਸੋਰਸਿਸ ਨੂੰ ਜਨਰੇਟ ਕਰਨ ਵਾਸਤੇ ਪ੍ਰੋਪਰਟੀ ਇਹ ਹੋਏਗੀ ਕਿ ਟੂ ਲਾਈਟ ਸੋਰਸਿਸ ਠੀਕ ਹੈ ਦੇ ਸ਼ੁੱਡ ਅਮਿਟ ਦਾ ਲਾਈਟ ਵੇਵ ਠੀਕ ਹੈ ਵਿਚ ਆਰ ਮੋਨੋਕਰਮੈਟਿਕ ਇਨ ਨੇਚਰ ਮੀਨ ਸਿੰਗਲ ਵੇਵ ਲੈਂਥ ਦੀ ਹੋਏਗੀ ਸਿੰਗਲ ਫ੍ਰੀਕੁਐਂਸੀ ਦੀ ਹੋਏਗੀ ਤੇ ਦੈਨ ਦੋਜ਼ ਲਾਈਟ ਸੋਰਸਿਸ ਕੈਨ ਬਿਕਮ ਟੂ ਬੀ ਕੋਹੇਰੈਂਟ ਪ੍ਰੋਵਾਈਡਿਡ ਦੇਰ ਇਜ਼ ਨੋ ਫੇਸ ਡਿਫਰੈਂਸ ਅਨੀਸ਼ੀਅਲ ਫੇਸ ਡਿਫਰੈਂਸ ਉਹਨਾਂ ਦਾ ਉਹਨਾਂ ਚ ਕੋਈ ਫੇਸ ਡਿਫਰੈਂਸ ਨਹੀਂ ਹੋਏਗਾ ਐਂਡ ਇਫ ਸਮ ਫੇਸ ਡਿਫਰੈਂਸ ਇਜ਼ ਟੂ ਬੀ ਦੇਅਰ ਦੈਟ ਆਲਵੇਜ਼ ਰਿਮੇਨ ਟੂ ਬੀ ਕੰਸਟੈਂਟ ਥਰੂ ਆਊਟ ਦਾ ਕਹਿੰਦਾ ਜੀ ਮੋਸ਼ਨ ਇੰਨੀ ਗੱਲ ਕਲੀਅਰ ਆ ਜੀ ਯੈਸ ਸਰ ਯੈਸ ਸਰ ਯੈਸ ਜਿਹੜਾ ਟੌਪਿਕ ਆਪਾਂ ਪੜ੍ਹਦੇ ਪਏ ਇਹਦਾ ਨਾਮ ਲਵਾਂ ਤੇ ਕੋਹੇਰੈਂਟ ਸੋਰਸਿਸ ਆ ਉਹਦੇ ਅੰਡਰ ਹੀ ਕਵਰ ਹੁੰਦਾ ਟੂ ਇੰਡੀਪੈਂਡੈਂਟ ਸੋਰਸਿਸ ਆਫ ਲਾਈਟ ਕੈਨ ਨੈਵਰ ਐਕਟ ਐਜ਼ ਕੋਹੇਰੈਂਟ ਇਨ ਨੇਚਰ ਵਾਈ ਇਹ ਕੁਐਸਚਨ ਫਾਰਮ ਚ ਫਿਰ ਅਸੀਂ ਕਹਿੰਦੇ ਜੀ ਦੋ ਲੇਜ਼ਰ ਲਾਈਟ ਜਿਹੜੀਆਂ ਕੋਹੇਰੈਂਸ ਦਿਖਾ ਸਕਦੀਆਂ ਕਿੱਦਾਂ ਉਹ ਦੱਸਦਾ ਪਿਆ ਉਸ ਤੋਂ ਬਾਅਦ ਆਪਣੇ ਕੋਲ ਲਾਈਟ ਜਿਹੜੇ ਕੋਹੇਰੈਂਟ ਸੋਰਸਿਸ ਕਿਹੜੇ ਕਿਹੜੇ ਹੋ ਸਕਦੇ ਉਹ ਚ ਆਪਾਂ ਦੋ ਤੋਂ ਤਿੰਨ ਐਗਜ਼ਾਮਪਲ ਬੋਲਦੇ ਪਏ ਇਸ ਤੋਂ ਅੱਗੇ ਜਾ ਕੇ ਆਉਣਾ ਵਾ ਕੰਡੀਸ਼ਨ ਫੋਰ ਏ ਸੋਰਸ ਟੂ ਬੀ ਕੋਹੇਰੈਂਟ ਇਨ ਨੇਚਰ ਕਿਹੜੀ ਕਿਹੜੀ ਕੰਡੀਸ਼ਨ ਲਾਈਟ ਸੋਰਸ ਨੂੰ ਜਸਟੀਫਾਈ ਕਰਨੀਆਂ ਪੈਣੀਆਂ ਜੇ ਉਹ ਲਾਈਟ ਸੋਰਸ ਕੋਹੇਰੈਂਟ ਨੇਚਰ ਦਾ ਹੋਵੇ ਇਹਨੂੰ ਹਜੇ ਡਿਸਕਸ ਨਹੀਂ ਕਰਾਂਗਾ ਇਸ ਚੈਪਟਰ ਦੇ ਲਾਸਟ ਜਾ ਕੇ ਟੌਪਿਕ ਆਉਣਾ ਠੀਕ ਹੈ ਸਸਟੇਨਡ ਇੰਟਰਫੇਰੈਂਸ ਵਾਸਤੇ ਮੇਰੇ ਕੋਲ ਜਿਹੜੀ ਆ ਯਾਨੀ ਸਟੇਬਲ ਇੰਟਰਫੇਰੈਂਸ ਪੈਟਰਨ ਵਾਸਤੇ ਕੀ ਕੰਡੀਸ਼ਨ ਨੇ ਉੱਥੇ ਜਾ ਕੇ ਇਹ ਕੰਡੀਸ਼ਨ ਆਪਾਂ ਨਾਲ ਜਸਟੀਫਾਈ ਕਰਾਂਗੇ ਜਾਂ ਉਹਨੂੰ ਐਕਸਪਲੇਨ ਕਰਾਂਗੇ ਇੰਨਾ ਕਲੀਅਰ ਆ ਜੀ ਯੈਸ ਸਰ ਯੈਸ ਸਰ ਯੈਸ ਸਰ ਚਲੋ ਹੁਣ ਕੱਲ ਵਾਲੀ ਕਲਾਸ ਕੋਈ ਮਿਸ ਨਾ ਕਰੀਓ ਗਰੁੱਪ ਚ ਇੱਕ ਵਾਰੀ ਮੈਸੇਜ ਪਾ ਦਿਓ ਜ਼ਰੂਰੀ ਹੋਏਗਾ ਠੀਕ ਹੈ ਉਹਦੇ ਵਿੱਚ ਤੁਹਾਡੇ ਕੋਲ ਐਸ ਸੱਚ ਜਿਹੜਾ ਵਾ ਠੀਕ ਹੈ ਜੀ ਯੰਗ ਡਬਲ ਸਲਿਟ ਐਕਸਪੈਰੀਮੈਂਟ ਦਾ ਟੌਪਿਕ ਆਉਣਾ ਕਾਜਲ ਕਾਲ ਕਰਿਓ ਉਹ ਚ ਯੰਗ ਡਬਲ ਸਲਿਟ ਐਕਸਪੈਰੀਮੈਂਟ ਦਾ ਕਹਿੰਦਾ ਜੀ ਤੁਹਾਡੇ ਕੋਲ ਐਸ ਸੱਚ ਟੌਪਿਕ ਆਉਣਾ ਵਾ ਉਹ ਪੂਰੇ ਦਾ ਪੂਰਾ ਟੌਪਿਕ ਚ ਦੋ ਟੌਪਿਕ ਬਣੇ ਆ ਔਰ ਦੋਨੋਂ ਆਪਸ ਚ ਕਨੈਕਟਡ ਹੈਗੇ ਨੇ ਇੱਕ ਵਾਰੀ ਗਰੁੱਪ ਚ ਮੈਸੇਜ ਪਾ ਦਿਓ ਕਿ ਕੱਲ ਦੀ ਕਲਾਸ ਮਿਸ ਨਾ ਹੋ ਗਈ ਗੱਲ ਠੀਕ ਹੈ
वो टॉपिक दोनों करके अपना जो चैप्टर ऑलमोस्ट खत्म हो जाना। ठीक है बच्चे?